ਉਹਨਾਂ ਨੂੰ ਜਦੋਂ ਆਖਿਆ ਗਿਆ ਵੀ ਮੈਂ ਪ੍ਰਧਾਨ ਮੰਤਰੀ ਦੇਸ਼ ਦੀ ਤੁਹਾਡੇ ਤੋਂ ਟਾਈਮ ਮੰਗਦੀ ਹੈ, ਉਹਨਾਂ ਆਖਿਆ ਨਹੀਂ ਸਮਾਂ ਨਹੀਂ ਹੈਗਾ ਸਾਡੇ ਕੋਲ। ਉਹ ਇੱਕ ਨਾ ਸੁਦਾਗਰ ਸਿੰਘ ਸੀ ਉਸ ਟਾਈਮ ਸੀ ਜਿਹੜਾ ਉੱਥੇ ਗੈਂਗਸਟਰ ਸੀਗਾ ਬਹੁਤ ਵੱਡਾ, ਉਹ ਅਫਰੀਕਾ ਦੇ ਵਿੱਚ ਸੀ ਉਹਦਾ ਮੇਰੇ ਖਿਆਲ, ਹੈ ਨਾ। ਸੁਦਾਗਰ ਸਿੰਘ ਸੀ ਜਿਹੜਾ ਉਹ ਮਤਲਬ ਉਹ ਇਲਾਕਾ ਹੀ ਉੱਧਰ ਦਾ ਇੱਦਾਂ ਸੀਗਾ ਅਫਰੀਕਾ ਦੇ ਵਿੱਚ, ਹੈ ਨਾ, ਗੁੰਡਾਗਰਦੀ ਕਰਨੀ, ਗੈਂਗਾਂ ਬਣਾਈਆਂ ਹੋਈਆਂ ਸੀ ਉਹਨੇ। ਉਹਦਾ ਮੁੰਡਾ ਡਾਕਟਰਾਂ ਨੇ ਜਵਾਬ ਦੇ ਦਿੱਤਾ, ਮੈਂ ਉਹ ਮੁੰਡੇ ਨੂੰ ਮੈਂ ਮਿਲਿਆ, ਹੁਣ ਵੀ ਜਾਂਦਾ UK 'ਚ ਹੈਗਾ ਵੋਲਵਰਮਟਨ, ਜਿਹਦੀ ਮੈਂ ਤੁਹਾਨੂੰ ਗੱਲ ਸੁਣ ਰਿਹਾ। ਧਿਆਨ ਧਰ ਕੇ ਫੋਟੋ ਦੇਤੀ ਉਹਨੇ ਪ੍ਰੇਮੀ ਨੇ ਉਹਨੂੰ, ਵੀ ਆਹ ਦੇਖੋ ਤੁਸੀਂ ਸ਼ਕਤੀ ਸਾਧੂ ਦੀ। ਉੱਥੋਂ ਹੀ ਉਹਨੇ ਗੁਰੂ ਨਾਨਕ ਦੇ ਘਰ ਕੇ ਅਰਦਾਸਾਂ ਕੀਤੀਆਂ, ਮਹਾਂਪੁਰਸ਼ਾਂ ਨੂੰ ਯਾਦ ਕੀਤਾ ਵੀ ਮੈਂ ਬਹੁਤ ਗੁਨਾਹਗਾਰ ਹਾਂ, ਮੈਨੂੰ ਮੇਰੀ ਜਣੀ ਜੋ ਵੀ ਮੇਰੀ ਭੁੱਲ ਚੁੱਕ ਗਲਤੀ ਹੈ ਮੈਨੂੰ ਮਾਫ਼ ਕਰੋ, ਬਸ ਮੈਨੂੰ ਮੇਰਾ ਬੱਚਾ ਬਚਾ ਦਿਉ। ਅਨੋਖੀਆਂ ਗੱਲਾਂ ਨੇ। ਪਹਿਲੀ ਵਾਰ ਗਏ ਮੁੰਡੇ ਆਏ ਰਾੜਾ ਸਾਹਿਬ, ਦੂਜੀ ਵਾਰ ਜਦੋਂ ਆਉਣ ਲੱਗੇ ਨਾ ਰਾੜਾ ਸਾਹਿਬ ਤੋਂ ਇੰਗਲੈਂਡ ਨੂੰ, ਸੰਤ ਕਿਸ਼ਨ ਸਿੰਘ ਜੀ ਜਿਹੜੇ ਛੋਟੇ ਸੀ ਉਹ ਕਹਿੰਦੇ ਨਾ ਜਾਓ, ਹੋਰ ਕੋਈ ਕਿਸੇ ਦੀ ਤਾਕਤ ਨਹੀਂ ਸੀ ਸੰਤ ਕਿਸ਼ਨ ਸਿੰਘ ਜੀ ਦੇ ਸਾਹਮਣੇ ਕੋਈ ਗੱਲ ਕਰ ਜਾਂਦਾ, ਕਹਿੰਦੇ ਚਲੋ ਇਸ ਵਾਰੀ ਜਾ ਆਉਣ ਦਿਉ, ਮੁੜ ਕੇ ਨਹੀਂ ਜਾਵਾਂਗੇ, ਇੱਕ ਵਾਰ ਜਾਵਾਂਗੇ, ਹੁਣ ਮੁੜ ਕੇ ਤੁਹਾਨੂੰ ਕਹਿਣ ਦਾ ਮੌਕਾ ਨਹੀਂ ਦਿੰਦੇ ਵੀ ਹੁਣ ਨਾ ਜਾਓ, ਫਿਰ ਜਾਣਾ ਨਹੀਂ ਅਸੀਂ UK। ਇਹ ਮਿਲਣੀ ਸੀ ਉਹਨਾਂ ਦੀ ਲਾਸਟ ਮਿਲਣੀ ਸੀ ਸੰਤ ਈਸ਼ਰ ਸਿੰਘ, ਸੰਤ ਕਿਸ਼ਨ ਸਿੰਘ ਜੀ ਮਹਾਰਾਜ ਨਾਲ ਇਹ ਬਚਨ। ਇੱਕ ਚਿੱਠੀ ਵੀ ਆ ਸੰਤ ਈਸ਼ਰ ਸਿੰਘ ਜੀ ਦੀ ਸੰਤ ਭਗਵਾਨ ਸਿੰਘ ਜੀ ਬੇਗੋਵਾਲ ਵਾਲਿਆਂ ਨੂੰ, ਮੈਂ ਤੁਹਾਨੂੰ ਭੇਜੂੰਗਾ, ਮੈਂ ਤੁਹਾਨੂੰ ਉਹ ਮੈਂ ਜ਼ਰੂਰ ਚਾਹੁੰਦਾ ਪੜ੍ਹ ਕੇ ਸੁਣਾਵਾਂ ਮੈਂ ਤੁਹਾਨੂੰ ਜੀ ਜ਼ਰੂਰ। ਕਹਿੰਦੇ ਖੇਲ ਸਾਰੀ ਹੁਕਮ ਵਿੱਚ ਹੀ ਹੈ, ਵੀ ਐਂ ਨਹੀਂ ਵੀ ਬਿਮਾਰੀਆਂ ਮੈਨੂੰ ਲੱਗ ਗਈਆਂ ਜਾਂ ਮੈਂ ਇਹਨਾਂ ਦੇ ਅੰਡਰ ਚੱਲ ਰਿਹਾ, ਹੁਕਮ 'ਚ ਹੈ। 50-55 ਸਾਲ ਮਹਾਰਾਜ ਜੀ ਨੇ ਕੀਰਤਨ ਕਰਵਾ ਲਿਆ, ਬਹੁਤ ਹੈ, ਹੁਣ ਹੱਦ ਪ੍ਰਤੀਤ ਹੁੰਦੀ ਹੈ। ਪਹਿਲਾਂ ਦੱਸ ਕੇ ਗਏ ਸੀ ਵੀ ਸਾਡਾ ਸਰੀਰ ਹੋਊਗਾ, ਸਾਡੇ ਸਰੀਰ ਨੂੰ ਜਾਣ ਤੋਂ ਜਦੋਂ ਅਸੀਂ ਇੱਥੋਂ ਲੈ ਕੇ ਜਾਣਾ, ਜੇ ਸਾਨੂੰ ਇੱਦਾਂ ਕੁਝ ਹੋ ਗਿਆ ਤਾਂ ਚਰਨਜੀਤ ਸਿੰਘ ਕੋਕਾ ਕੋਲ ਵਾਲਿਆਂ ਨੂੰ ਡਿਊਟੀ ਲਾ ਦਿਓ, ਉਹਨਾਂ ਨੂੰ ਦੱਸ ਦਿਓ, ਕਰ ਲੈਣਗੇ ਪ੍ਰਬੰਧ। ਬਲਦੇਵ ਸਿੰਘ ਨੂੰ ਨਾ ਜੀ ਕੋਈ ਪ੍ਰੋਬਲਮ ਆ ਗਈ ਦਿਮਾਗੀ, ਸੰਤ ਈਸ਼ਰ ਸਿੰਘ ਨੂੰ ਕਹਿਣਾ ਇਹਨੂੰ ਠੀਕ ਕਰੋ ਜੀ, ਉਹ ਕਹਿੰਦਾ ਕੋਈ ਨਾ ਵਿਹਲੇ ਹੋ ਕੇ ਕਰਾਂਗੇ। ਉਹ ਕਹਿੰਦੇ ਵੀ ਅਸੀਂ ਸੋਚਦੇ ਵੀ ਵਿਹਲੇ ਤਾਂ ਹੈਗੇ ਆ, ਵਿਹਲੇ ਨੂੰ ਕੀ ਕਰਦੇ ਆ, ਕਹੀ ਜਾਂਦੇ ਆ ਵਿਹਲੇ ਹੋ ਕੇ ਕਰਾਂਗੇ, ਲੋਕਾਂ ਦਾ ਵੀ ਤਾਂ ਕਰਦੇ ਆ, ਸਾਡੇ ਤਾਂ ਕਿਉਂ ਨਹੀਂ ਕਰਦੇ, ਹੁੰਦਾ ਹੀ ਹੈ, ਮਾਣ ਹੁੰਦਾ ਹੈ। ਮੱਥਾ ਟਿਕਾਇਆ, ਇਸ਼ਨਾਨ ਕਰਾਇਆ, ਜਦੋਂ ਇਸ਼ਨਾਨ ਕਰਕੇ ਬਾਹਰ ਨਿਕਲਿਆ ਵਾਹਿਗੁਰੂ ਵਾਹਿਗੁਰੂ, ਉਹ ਦਿਨ ਪਤਾ ਕਿਹੜਾ ਸੀ, ਉਸ ਦਿਨ ਸੰਤ ਈਸ਼ਰ ਸਿੰਘ ਨੇ ਸਰੀਰ ਛੱਡਿਆ ਸੀ, ਅੰਮ੍ਰਿਤ ਵੇਲੇ 2 ਵਜੇ ਸਰੀਰ ਛੱਡਿਆ, ਉਸੇ ਵੇਲੇ ਹੀ ਅੰਮ੍ਰਿਤ ਵੇਲੇ ਥੋੜ੍ਹੇ ਜਿਹੇ ਟਾਈਮ ਬਾਅਦ ਉਹਨੇ ਚੁੱਭੀ ਮਾਰੀ, ਬਾਹਰ ਨਿਕਲਿਆ ਵਾਹਿਗੁਰੂ ਵਾਹਿਗੁਰੂ ਕਰਕੇ, ਕਹਿੰਦਾ ਬਾਹਰ ਨਿਕਲ ਕੇ ਠੀਕ ਹੋ ਗਿਆ, ਕਹਿੰਦਾ ਤੁਹਾਨੂੰ ਪਤਾ ਸੰਤ ਈਸ਼ਰ ਸਿੰਘ ਸਰੀਰ ਛੱਡ ਗਏ, ਐਨ ਤਿਆਰ ਵਰਤਿਆ ਹੋ ਕੇ ਨਾ, ਦਸਤਾਰ ਸਜਾ ਕੇ ਜਿਵੇਂ ਐਨ ਪੂਰਾ ਕੋਈ ਵਿਆਹ 'ਚ ਨਹੀਂ ਜਾਂਦਾ ਹੁੰਦਾ, ਐਨ ਤਿਆਰ ਹੋ ਕੇ ਦਸਤਾਰ ਬੰਨ ਕੇ ਅਤੇ ਪੂਰੇ ਐਨ ਸਹੀ ਤਰੀਕੇ ਮਹਾਰਾਜ ਜੀ ਗਏ, ਅਤੇ ਇੱਦਾਂ ਹੀ ਫਿਰ ਚੌਂਕੜੇ ਦੇ ਵਿੱਚ ਸਰੀਰ ਛੱਡਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਤ ਮਹਾਰਾਜ ਦੇ ਜਨਮ ਤੋਂ ਸੱਚਖੰਡ ਜਾਣ ਤੱਕ ਦਾ ਸਮਾਂ ਉਹ ਸੀਰੀਸ ਹੁਣ ਸਮਾਪਤੀ ਦੇ ਵੱਲ ਵੱਧ ਰਹੀ ਹੈ। ਤੀਸਰੇ ਐਪੀਸੋਡ ਲਈ ਦੁਬਾਰੇ ਸਾਨੂੰ ਸਮਾਂ ਦੇਣ ਲਈ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕਾਫੀ ਦਿਨਾਂ ਤੋਂ ਤੁਹਾਡੇ ਰੁਝੇਵਿਆਂ 'ਚੋਂ ਤੁਸੀਂ ਸਮਾਂ ਕੱਢ ਕੇ ਸਾਨੂੰ ਸਮਾਂ ਦੇ ਰਹੇ,
ਉਹਦੇ ਲਈ ਪਹਿਲਾਂ ਤਾਂ ਬਹੁਤ ਧੰਨਵਾਦ। ਤੇ ਆ ਪਿਛਲੇ ਚ ਆਪਾਂ ਕੁਝ ਦਿਨ ਪਹਿਲਾਂ ਜਿਹੜੀ ਉਹ ਕੀਤੀ ਸੀ ਆਪਾਂ ਜੀ, ਉਹਦੇ ਚ ਆਪਾਂ ਗੱਲਬਾਤ ਇੱਥੇ ਸਮਾਪਤੀ ਹੋਈ ਸੀਗੀ ਵੀ ਇੰਦਰਾ ਗਾਂਧੀ ਨਾਲ ਵੀ ਸੰਤ ਮਹਾਰਾਜ ਦਾ ਕੋਈ ਮੇਲ ਮਿਲਾਪ ਕੀ ਸੀ, ਗੱਲਬਾਤ ਕਿਵੇਂ ਸੀ, ਕਦੋਂ ਦੀ ਹੈ? ਦਰਅਸਲ ਗੱਲ ਇਹ ਸੀ ਕਿ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਜਦੋਂ ਦੁਨੀਆ ਦੇ ਵਿੱਚ ਬਹੁਤ ਨਾਮ ਚੱਲ ਪਿਆ ਸਾਰੇ ਪਾਸੇ, ਗੱਲ ਇਹ ਹੋਈ ਕਿ ਜਿਹੜੇ ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਸੀ ਯਾਨੀ ਜੈਲ ਸਿੰਘ ਹੋਣੀ ਜੀ, ਤੇ ਇੱਕ ਵਾਰ ਗਿਆਨੀ ਜੀ ਹੋਣੀ ਨਾ ਸੰਤਾਂ ਦੇ ਨਾਲ ਜਹਾਜ਼ 'ਚ ਜਾ ਰਹੀ ਸੀ ਕਿਤੇ ਜੀ, ਉਤਰਨਾ ਸੀ ਜਹਾਜ਼ 'ਚ ਜਾ ਕੇ ਦਿੱਲੀ, ਬਿਲਕੁਲ ਨਾਲ ਵਾਲੀ ਸੀਟ ਉਹਦੀ ਜੀ, ਅਤੇ ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ ਵੀ ਉਸੇ ਜਹਾਜ਼ 'ਚ, ਅਤੇ ਉਹਦੇ ਮਨ 'ਚ ਵੀ ਉੱਦਾਂ ਹੀ ਕੋਈ ਗਿਆਨੀ ਹੋਣਗੇ, ਸੰਤ ਬੋਲਦੇ ਨਹੀਂ ਸੀ ਹੁੰਦੇ ਬੇਵਜ੍ਹਾ, ਹੈ ਨਾ, ਉਹਨਾਂ ਨੇ ਵੀ ਦੇਖਿਆ ਅਤੇ ਚੁੱਪ ਕਰਕੇ ਬੈਠੇ ਰਹੇ। ਜਦੋਂ ਉਤਰਿਆ ਉੱਥੇ ਉਹ, ਇਹ ਜਦੋਂ ਦਿੱਲੀ ਏਅਰਪੋਰਟ 'ਤੇ ਗਏ ਜੀ, ਅਤੇ ਜਦੋਂ ਉਤਰੇ ਉਦੋਂ ਇਹ ਕ ਹੋਇਆ ਕਿ ਅੱਗੇ ਬੜੀ ਸੰਗਤ ਇਕੱਠੀ ਹੋਈ, ਫੁੱਲਾਂ ਦੇ ਹਾਰ ਅਤੇ ਉਹ ਅਤੇ ਉਹ ਮੁੱਖ ਮੰਤਰੀ, ਹਾਂ ਉੱਥੇ ਖੜ੍ਹੇ ਲੋਕ, ਉਹਨੂੰ ਬੜੀ ਖੁਸ਼ੀ ਹੋਈ ਮੁੱਖ ਮੰਤਰੀ ਨੂੰ ਵੀ ਆ, ਇੱਦਾਂ ਇਹਨਾਂ ਦਾ ਕਦੇ ਪੰਜਾਬ 'ਚ ਵੀ ਸਤਿਕਾਰ ਨਹੀਂ ਹੋਇਆ ਜਿੰਨਾ ਇੱਥੇ ਲੋਕ ਖੜ੍ਹੇ ਆ ਬਾਬਾ ਹਾਰ ਲਈ ਅਤੇ ਇੰਨੇ, ਹੈ ਨਾ। ਪਰ ਉਹ ਜਦੋਂ ਕੋਲ ਗਿਆ ਅਤੇ ਕਿਸੇ ਨੇ ਉਹਨੂੰ ਹਾਰ ਨਹੀਂ ਪਾਇਆ, ਕੋਲ ਦੀ ਲੰਘ ਗਿਆ, ਉਹ ਹੈਰਾਨ ਹੋਇਆ ਵੀ ਕੌਣ ਹੈ ਫਿਰ ਇਹ ਜੀ, ਮੈਨੂੰ ਨਹੀਂ ਪਾ ਰਹੇ ਅਤੇ ਕਿਹਨੂੰ ਪਾ ਰਹੇ ਨੇ ਸੰਤ ਮਹਾਰਾਜ। ਜਦੋਂ ਸਾਰੇ ਜਹਾਜ਼ 'ਚ ਉਤਰ ਗਏ ਫਿਰ ਉਹ ਉਤਰੇ, ਜਦੋਂ ਉਤਰੇ ਤਾਂ ਫਿਰ ਲੱਖਾਂ ਦਾ ਇਕੱਠ ਏਅਰਪੋਰਟ 'ਤੇ, ਹਾਰ ਮਾਲਾ ਨਾਲ ਗਲੇ ਭਰ ਦਿੱਤੇ, ਅਤੇ ਫਿਰ ਉੱਥੋਂ ਉਹਨੂੰ ਪਤਾ ਲੱਗਾ ਵੀ ਇਹ ਕੋਈ ਵੱਡੀ ਹਸਤੀ ਹੈ, ਅਤੇ ਉਹ ਵੀ ਪ੍ਰਭਾਵਿਤ ਹੋਇਆ, ਦਿੱਲੀ ਦੀ ਰਾਜਨੀਤੀ 'ਚ ਸੀ ਬੰਦਾ। ਔਰ ਉੱਧਰੋਂ ਇੱਕ ਕੋਕਾ ਕੋਲਾ ਵਾਲੇ ਜਿਹੜੇ ਪਰਿਵਾਰ ਸੀ ਨਾ ਸਰਦਾਰ ਚਰਨਜੀਤ ਸਿੰਘ ਹੋਣਾ ਦਾ, ਉਹ ਬਹੁਤ ਵੱਡਾ ਪਰਿਵਾਰ ਸੀ, ਹੈ ਨਾ, ਉਹਨਾਂ ਦਾ ਬੇਟਾ ਚੜ੍ਹਾਈ ਕਰ ਗਿਆ ਸੀ ਪਹਿਲਾਂ ਇੱਕ, ਹਾਂ ਬਹੁਤ ਜ਼ਿਆਦਾ ਸੀਗਾ, ਇੰਡੀਆ ਦੀ ਡਿਸਟ੍ਰੀਬਿਊਟਰਿੰਗ ਡਿਸਟ੍ਰੀਬਿਊਟਰ ਸੀ ਨਾ ਜਿਹੜੇ ਇੰਡੀਆ ਦੇ, ਕੋਕਾ ਕੋਲਾ ਦੇ ਮਾਲਕ ਨਹੀਂ ਹੈਗੇ ਉਹ, ਜੋ ਇੰਡੀਆ ਦੇ ਵਿੱਚ ਹੈ ਡਿਸਟ੍ਰੀਬਿਊਟਰ ਉਹਨਾਂ ਦੇ ਮਤਲਬ ਕੋਲੀ ਆ ਉਹ, ਅਤੇ ਉਹਨਾਂ ਦਾ ਮਹਾਰਾਜ ਜੀ ਨਾਲ ਇੰਨਾ ਪਿਆਰ ਸੀ ਵੀ ਉਹ ਪ੍ਰੇਮੀ ਤਾਂ ਬਣ ਗਏ ਸੀ, ਉਹਨਾਂ ਦਾ ਬੇਟਾ ਚੜ੍ਹਾਈ ਕਰ ਗਿਆ ਸੀ ਜੀ, ਛੋਟਾ ਪਹਿਲਾਂ ਛੋਟਾ ਹੁੰਦਾ ਅਤੇ ਬੇਟਾ ਚੜ੍ਹਾਈ ਕਰ ਗਿਆ, ਉਹਦੇ ਕਰਕੇ ਉਹ ਸੰਤ ਮਹਾਰਾਜ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਕੋਲ ਰੋਏ, ਬਹੁਤ ਦੁਖੀ ਹੋਏ, ਹੁੰਦਾ ਹੀ ਹੈ ਬੰਦਾ ਜਿਹਦਾ ਬੱਚਾ ਚੜ੍ਹਾਈ ਕਰ ਜੇ, ਅਤੇ ਜਦੋਂ ਦੁਖੀ ਹੋਏ ਤਾਂ ਫਿਰ ਮਹਾਰਾਜ ਜੀ ਨੂੰ ਬੜੀ ਪਰੇਸ਼ਾਨ ਹੋ ਕੇ ਉਹਨਾਂ ਨੇ ਆਖਿਆ ਵੀ ਇੱਦਾਂ ਸਾਡਾ, ਸੰਤ ਜੀ ਕਹਿਣ ਲੱਗੇ ਵੀ ਇਹ ਤਾਂ ਪਰਮੇਸ਼ੁਰ ਵਾਹਿਗੁਰੂ ਦਾ ਵਿਧਾਨ ਹੈ, ਆਉਣਾ ਜਾਣਾ ਜੰਮਣ ਮਰਨਾ, ਹੁਣ ਜਿਹੜਾ ਚਲਾ ਗਿਆ ਉਹਨੂੰ ਮੁੜ ਕੇ ਜ਼ਿੰਦਾ ਕਰਨਾ ਇਹ ਵਿਧਾਨ ਦੇ ਹੱਕ 'ਚ ਨਹੀਂ, ਪਰਮੇਸ਼ੁਰ ਦੇ ਨਿਯਮ 'ਚ ਨਹੀਂ ਹੈਗਾ ਵੀ ਮੁਰਦੇ ਨੂੰ ਜ਼ਿੰਦਾ ਕਰ ਲਓ,
ਗੁਰੂ ਘਰ 'ਚ ਹੈਗੀ ਤਾਕਤ ਇਹ ਜੀ। ਗੁਰੂ ਬਾਬਾ ਗੁਰਦਿੱਤਾ ਜੀ ਨੇ ਮੁਰਦਾ ਗਾਂ ਜਿੰਦੀ ਕੀਤੀ, ਬਾਬਾ ਟਲ ਰਾਏ ਨੇ ਇੱਕ ਆਪਣਾ ਜਿਉਂ ਸਾਥੀ ਮਰ ਚੁੱਕਿਆ ਸੀ ਮੋਹਨ ਨਾਂ ਦਾ, ਉਹਨੂੰ ਜਿੰਦਾ ਕੀਤਾ। ਹੋਰ ਵੀ ਬੜੇ, ਗੁਰੂ ਨਾਨਕ ਸਾਹਿਬ ਨੇ ਇੱਕ ਹਾਥੀ ਜਿੰਦਾ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਕਬੂਤਰ ਮਰ ਗਿਆ ਸੀ ਉਹ ਜਿੰਦਾ ਕੀ, ਇਹ ਕਾਫੀ ਆਉਂਦੇ ਆ ਇਤਿਹਾਸ 'ਚ। ਪਰ ਆਮ ਤੌਰ 'ਤੇ ਇਸ ਚੀਜ਼ ਨੂੰ ਅਵੋਇਡ ਹੀ ਕੀਤਾ ਜਾਂਦਾ ਸੰਤ ਮਾਰਗ 'ਚ, ਵੀ ਜਿੰਨਾ ਹੋ ਸਕੇ ਇਹ ਤੋਂ ਬਚਿਆ ਜਾਵੇ, ਕਰਾਮਾਤ ਤੋਂ ਨਾ ਕੀਤੀ ਜਾਵੇ। ਅਤੇ ਉਹਨਾਂ ਆਖਿਆ ਵੀ ਫਿਰ ਮਹਾਰਾਜ ਵੀ ਸਾਡਾ ਤਾਂ ਬਹੁਤ ਔਖਾ। ਉਹਨਾਂ ਆਖਿਆ ਰੋਵੋ ਨਾ, ਗੁਰੂ ਅੱਗੇ ਗੁਰੂ ਨਾਨਕ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ, ਤੁਹਾਡੇ ਨਿਸ਼ਾਨੀ ਰੱਖ ਲਓ ਤੁਸੀਂ, ਇਹੀ ਬੱਚਾ ਆਜੂਗਾ ਤੁਹਾਡੇ ਘਰ ਦੁਬਾਰਾ, ਇਹੀ ਆਜੂਗਾ। ਫਿਰ ਟਾਈਮ ਪਾ ਕੇ ਉਹਨਾਂ ਦੇ ਘਰ ਜਦੋਂ ਬੱਚਾ ਹੋਇਆ, ਉਹ ਚੰਗੇ ਤਕੜੇ ਬੰਦੇ ਸੀ, ਫੋਟੋਆਂ ਵੀ ਸੀਆਂ ਬੱਚੇ ਦੀਆਂ ਸਾਰੀਆਂ, ਸੱਚ ਜਾਣਿਓ ਉਹੀ ਬੱਚਾ, ਇਕੱਲਾ ਸਰੂਹ ਨਹੀਂ ਸਰੀਰ ਵੀ ਉਹੀ ਸੇਮ ਟੂ ਸੇਮ। ਹੁਣ ਵੀ ਫੋਟੋਆਂ ਹੈਗੀਆਂ ਉਹਨਾਂ ਕੋਲ, ਕਿਹੜਾ ਚੱਲ ਗਈਆਂ, ਤੁਸੀਂ ਕੀਤੀ ਇੰਟਰਵਿਊ ਉਹਨਾਂ ਦੀ, ਉਹਨਾਂ ਦੀਆਂ ਬਚਪਨ ਦੀਆਂ ਪਹਿਲੇ ਦੀਆਂ ਵੀ ਫੋਟੋਆਂ ਹੈਗੀਆਂ, ਉਹਦੇ ਬਾਅਦ ਜਿਹੜਾ ਉਹ ਬਾਅਦ 'ਚ ਹੋਇਆ ਸੇਮ, ਜਿਵੇਂ ਵੀ ਇੱਕ ਹੀ ਬੱਚੇ ਦੀਆਂ ਇੱਕੋ ਹੀ ਟਾਈਮ ਦੋ ਫੋਟੋਆਂ ਖਿੱਚਣੀਆਂ ਹੋਣ, ਜਿਹੜਾ ਬਾਅਦ 'ਚ ਹੋਇਆ ਉਹ ਵੀ ਸਭ ਕੁਛ ਉਹੀ ਕੁਛ ਸੀਗਾ। ਅਤੇ ਇਉਂ ਮਹਾਂਪੁਰਸ਼ਾਂ ਦੀ ਜਿਹੜੀ ਧਾਂਕ ਪੈਂਦੀ ਸੀ ਬੰਦਗੀ ਕਰਕੇ, ਇੰਦਰਾ ਗਾਂਧੀ ਸੀ ਜਿਹੜੀ, ਰਾਜਨੀਤਿਕ ਲੋਕ ਤਾਂ ਚਾਹੁੰਦੇ ਹੁੰਦੇ ਆ ਬਈ ਕਿ ਸਾਡਾ ਥੋੜ੍ਹਾ ਪ੍ਰਭਾਵ ਪਵੇ ਲੋਕਾਂ ਦੇ ਵਿੱਚ, ਹੈ ਨਾ, ਕਿਉਂਕਿ ਇੱਕ ਪਾਸਾ ਸੀ ਟਕਸਾਲ ਨੇ ਥੋੜ੍ਹਾ ਥੜਕਾ ਧਮਕਾ ਦਿੱਤੀ ਸੰਤ ਕਰਤਾਰ ਸਿੰਘ ਹੋਣਾ ਨੇ ਇੰਦਰਾ ਗਾਂਧੀ, ਹੈ ਨਾ, ਅਤੇ ਜਦੋਂ ਉਹਨਾਂ ਨੇ ਆਖਿਆ ਸੀ ਵੀ ਬੀਬਾ ਵੀ ਤੂੰ ਜਿੰਨੇ ਤੇਰੇ ਸਰੀਰ ਦੇ ਰੋਮ ਆਇਆ, ਜੇ ਇੰਨੇ ਵਾਰ ਵੀ ਜਨਮ ਲੰਮੇ ਤਾਂ ਗੁਰੂ ਤੇਗ ਬਹਾਦਰ ਦਾ ਕਰਜ਼ਾ ਨਹੀਂ ਲਾ ਸਕਦੇ। ਇਸ ਕਰਕੇ ਉਹ ਉਹਨਾਂ ਦੇ ਮਨ 'ਚ, ਮੇਰਾ ਮੰਨਣਾ ਇਹੀ ਹੈ ਵੀ ਰਾਜਨੀਤਿਕ ਲੋਕ ਹੁੰਦੇ ਆ ਜਿਹੜੇ, ਉਹ ਉਹਨਾਂ ਦਾ ਫਿਤਰਤ ਹੁੰਦੀ ਆ ਉਹਨਾਂ ਦੀ ਵੀ ਜਿੱਥੇ ਲੋਕ ਜੁੜੇ ਹੋਏ ਆ ਉਹਨਾਂ ਨੂੰ ਮਿਲੀਏ। ਇੰਦਰਾ ਗਾਂਧੀ ਨੂੰ ਕਿਉਂਕਿ ਸਿੱਖ ਜਗਤ 'ਚ ਤਾਂ ਚੰਗਾ ਉਹਨੂੰ ਸਮਝਿਆ ਹੀ ਨਹੀਂ ਜਾਂਦਾ, ਹੈ ਨਾ, ਉਹਨੇ ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਤੋਂ ਟਾਈਮ ਮੰਗਿਆ, ਹਾਂ, ਸਰਦਾਰ ਚਰਨਜੀਤ ਸਿੰਘ ਹੋਣੀ ਕੋਕਾ ਕੋਲਾ ਵਾਲਿਆਂ ਦੇ ਰਾਹੀਂ ਔਰ ਮੁੱਖ ਮੰਤਰੀ ਦੇ ਰਾਹੀਂ ਵੀ ਮੈਨੂੰ ਸੰਤ ਜੀ ਨਾਲ ਮੁਲਾਕਾਤ ਦਾ ਟਾਈਮ ਦਿਓ, 5 ਮਿੰਟ ਦਿਖਾ ਦਿਓ, ਘੰਟਾ ਨਹੀਂ 5 ਮਿੰਟ। ਮੈਂ ਸਮਝਦਾ ਵੀ ਉਹ ਅੱਗੇ ਦੀਆਂ ਜਾਣਨ ਵਾਲੇ ਸੀ, ਕੋਈ 5 ਮਿੰਟ ਤਾਂ ਕੱਢ ਹੀ ਸਕਦੇ ਸੀ, ਉਹ ਜਾਣਦੇ ਸੀ ਵੀ ਇਹਨੇ ਕਿੱਡਾ ਸਿੱਖਾਂ ਦੇ ਵਿਰੋਧ 'ਚ ਹੋਣਾ ਔਰ ਇਹਨੇ ਅਕਾਲ ਤਖਤ ਸਾਹਿਬ ਨੂੰ ਮਤਲਬ ਟੈਂਕਾਂ ਤੋਪਾਂ ਨਾਲ ਚੜ੍ਹਨਾ, ਕਿਵੇਂ ਦੋਖੀ ਬਣਨਾ ਇਹਨੇ ਪੰਥ ਦੋਖੀ। ਪਰ ਉਹਨਾਂ ਨੇ ਉੱਥੇ ਜ਼ਾਹਰ ਤਾਂ ਨਹੀਂ ਕੀਤੀ ਇਹ ਗੱਲ, ਨਾ ਆਉਂਦੀ ਆ, ਪਰ ਉਹਨਾਂ ਨੂੰ ਜਦੋਂ ਆਖਿਆ ਗਿਆ ਵੀ ਮੈਂ ਪ੍ਰਧਾਨ ਮੰਤਰੀ ਦੇਸ਼ ਦੀ ਤੁਹਾਡੇ ਤੋਂ ਟਾਈਮ ਮੰਗਦੀ ਹੈ, ਉਹਨਾਂ ਆਖਿਆ ਨਹੀਂ ਸਮਾਂ ਨਹੀਂ ਹੈਗਾ ਸਾਡੇ ਕੋਲ, ਕਹਿੰਦੇ ਮਹਾਰਾਜ ਹੈਂ ਉਹ ਕਹਿੰਦਾ ਜੀ 5 ਮਿੰਟ ਦੇ ਦਿਓ। ਸੰਤ ਕਹਿੰਦੇ ਨਹੀਂ 5 ਮਿੰਟ ਵੀ ਨਹੀਂ ਦੇ ਸਕਦੇ ਉਹਨੂੰ, ਇਹ ਕਿਸੇ ਗਰੀਬ ਨੂੰ ਲੋੜਵੰਦ ਨੂੰ ਦੇਵਾਂਗੇ ਉਹਦਾ ਭਲਾ ਹੋ ਜੂਗਾ। ਜਣੀ ਇਉਂ ਉਹਨਾਂ ਨੇ ਫਿਰ ਮਿਲੇ ਨਹੀਂ, ਨਹੀਂ ਮਿਲੇ ਨਹੀਂ, 5 ਮਿੰਟ ਵੀ ਨਹੀਂ ਦਿੱਤੇ ਇੰਦਰਾ ਗਾਂਧੀ, ਹਾਲਾਂਕਿ ਤੁਸੀਂ ਲਾ ਲਓ ਹਿਸਾਬ ਵੀ ਪਾਵਰਫੁਲ
ਹਿੰਦੁਸਤਾਨ ਦੀ ਜੇ ਕੋਈ ਤਾਕਤ ਵਾਲੀ ਪ੍ਰਧਾਨ ਮੰਤਰੀ ਦੀ ਸਰਕਾਰ ਸੀ, ਹਾਂ ਹੈ ਹੋਈ ਸੀ ਤਾਂ ਉਹ ਇੰਦਰਾ ਗਾਂਧੀ ਸੀ, ਆਪਣੇ ਆਪ 'ਚ ਬਹੁਤ ਪਾਵਰ ਸੀ ਉਹਦੇ ਕੋਲ ਪ੍ਰਾਈਮ ਮਿਨਿਸਟਰ, ਅਤੇ ਉਹਨੂੰ ਨਹੀਂ ਦਿੱਤਾ ਟਾਈਮ, ਉਹਨਾਂ ਨੇ ਬੇਪਰਵਾਹ ਸੀ, ਉੱਦਾਂ ਕੋਈ ਗਰੀਬ ਬਣ ਬਗ ਜੇ ਉਹਨੂੰ ਦੇ ਦਿੰਦੇ ਸੀ ਟਾਈਮ, ਜਮਾਂ ਹੀ ਕੋਈ ਬੰਦਾ ਚੱਲ ਜਾਵੇ ਉਹਨੂੰ ਟਾਈਮ ਦੇ ਦਿੰਦੇ ਟਾਈਮ ਕੀ, ਉਹ ਰਾੜੇ ਸਾਹਿਬ ਜਿੱਥੇ ਵੀ ਕਿਤੇ ਜਾਂਦੇ ਸੀ ਨਾ ਉਹ ਬੈਠਦੇ ਸੀ, ਉਹਨੂੰ ਸ਼ਰਧਾਲੂ ਕਹਿੰਦੇ ਕੁਰਸੀ ਲਾਈ ਆ ਮਹਾਂਪੁਰਸ਼ਾਂ ਨੇ, ਉਹ ਉੱਥੇ ਬਚਨ ਸੀ ਨਾ ਜਿਹੜੇ ਜਗਿਆਸੂ, ਕੋਈ ਕਿਸੇ ਨੇ ਜਾ ਕੇ ਕਹਿ ਦੇਣਾ ਕਿ ਮੈਂ ਢਿੱਲਾ ਮੱਠਾ, ਤੁਸੀਂ ਇੱਕ ਇੰਟਰਵਿਊ ਕੀਤੀ ਸੀ ਮਲੇਰਕੋਟਲੇ ਦੇ ਸਰਦਾਰ ਅਮਰ ਸਿੰਘ ਹੋਣਾ ਦੀ, ਤੁਹਾਡੇ ਹਾਂ ਤੁਹਾਡੇ ਚੈਨਲ 'ਤੇ ਉਹਨਾਂ ਦੀ ਪਈ ਆ, ਤੁਹਾਡਾ ਕਿਹੜਾ ਚੈਨਲ ਆ ਉਹ, ਅਕਾਲ ਮੂਰਤ 'ਤੇ ਚੈਨਲ 'ਤੇ ਪਈ ਆ, ਮੈਂ ਸੁਣੀ ਸੀ ਪੂਰੀ, ਉਹ ਤੁਸੀਂ ਦੇਖਿਆ, ਉਹ ਦੱਸਦੇ ਸੀ ਵੀ ਮੈਂ ਰੋਗੀ ਸੀ, ਬਿਮਾਰ ਸੀ, ਜਾਣੀ ਕੁਛ ਕਰ ਨਹੀਂ ਸੀ ਸਕਦਾ, ਖਾਂਦਾ ਸੀ ਕੁਝ, ਪਚਦਾ ਨਹੀਂ ਸੀ, ਤੁਰ ਨਹੀਂ ਸੀ ਸਕਦਾ, ਗਰੀਬੀ ਦੀ ਹਾਲਤ ਇੰਨੀ ਸੀ ਕਿ ਹੁਣ ਤਾਂ ਉਹ ਮਹਾਰਾਜ ਦੀ ਕਿਰਪਾ ਅਰਬਾਂ ਵਧੀ ਆ ਉਹ, ਹੈ ਨਾ, ਉਹ ਮੇਰੇ ਖਿਆਲ ਉਹਨਾਂ ਦਾ ਆਪਣਾ ਦਸਮੇਸ਼ ਕੰਬਾਇਨ ਵਾਲੇ ਉਹੀ ਹੈ ਉਹ, ਪਰ ਪਹਿਲਾਂ ਦੀ ਗੱਲ ਹੈ, ਉਦੋਂ ਜਦੋਂ ਛੋਟੀ ਜਿਹੀ ਉਹਨੂੰ ਦੱਸੀ ਹੈ ਕਿ ਉਹਨਾਂ ਕੋਲ ਗਏ, ਰਿਸ਼ਤੇਦਾਰ ਨੇ ਕਿਸੇ ਨੇ ਦੱਸ ਪਾ ਦਿੱਤੀ ਕਿ ਮਹਾਂਪੁਰਸ਼ਾਂ ਦੇ ਕੋਲ ਚੱਲ ਜਾਓ, ਆਪੇ ਹੀ ਚੱਲ ਗਏ, ਬਾਹਰ ਸੇਵਾਦਾਰ ਨੇ ਪੁੱਛਿਆ ਕੀ ਕੰਮ ਹੈ, ਉਹਨੇ ਮਰਦਾ ਕੀ ਨਹੀਂ ਕਰਦਾ, ਉਹਨੇ ਕਿਹਾ ਵੀ ਮੈਂ ਤਾਂ ਕੋਈ ਨਾਮ ਦੀ ਗੱਲ ਕਰਨੀ, ਉਹਨਾਂ ਨੇ ਨਾਮ ਦੀ ਵੀ ਕੀਤੀ, ਝੂਠ ਨਹੀਂ ਬੋਲਿਆ, ਉਹਨਾਂ ਨੇ ਨਾਮ ਦੀ ਵੀ ਕੀਤੀ, ਜੁਗਤੀ ਪੁੱਛ ਕੇ ਵੀ ਮੈਨੂੰ ਨਾਮ ਦੀ ਦਾਤ ਦਿਓ ਨਾਲ, ਪਰ ਨਾਲ ਉਹਨਾਂ ਨੇ ਜਿਵੇਂ ਕਿਹਾ ਨਾ ਵੀ ਮਹਾਰਾਜ ਮੇਰੇ 'ਤੇ ਕਿਰਪਾ ਕਰੋ, ਮੈਂ ਤਾਂ ਪਿੰਗਲਾ ਕੰਗਲਾ ਹੋ ਗਿਆ, ਸਾਡੇ ਗਰੀਬੀ ਦੀ ਹਾਲਤ ਹੈ, ਤੁਰ ਨਹੀਂ ਸਕਦਾ, ਬੋਲ ਨਹੀਂ ਸਕਦਾ, ਕੁਛ ਖਾ ਪੀ ਨਹੀਂ ਸਕਦਾ, ਬੁਰੇ ਹਾਲ ਹੈ, ਬਿਮਾਰੀ ਇੰਨੀ ਭਿਆਨਕ ਹੈ ਕਿ ਮੈਨੂੰ ਇੰਨੀ ਕਿਰਪਾ ਕਰੋ, ਮੈਂ ਨਾਮ ਜਪ ਲਵਾਂ, ਜੀਵਨ ਸਫਲ ਕਰ ਲਵਾਂ, ਤੰਦਰੁਸਤੀ ਉਹਨਾਂ ਨੇ ਨਜ਼ਰ ਹੀ ਕੀਤੀ, ਕਹਿੰਦੇ ਨਾਮ ਜਪਿਆ ਕਰ, ਸਿਮਰਨ ਕਰਿਆ ਕਰ, ਸ਼ਬਦ ਦੇ ਤਾ, ਅੱਜ ਤੁਰੇ ਫਿਰਦੇ ਆ ਉਹ ਬੰਦੇ ਦਸਮੇਸ਼ ਕੰਬਾਇਨ ਵਾਲੇ, ਪੂਰੇ ਟਾਈਮ ਆਪਾਂ ਥੱਕ ਜਾਵਾਂਗੇ ਜਵਾਨ, ਆਪਾਂ ਦੋ ਜਣੇ ਥੱਕ ਜਾਵਾਂਗੇ ਤੁਰਦੇ, ਉਹਨਾਂ ਦੇ ਬਰਾਬਰ ਤੁਰ ਨਹੀਂ ਸਕਦਾ ਕੋਈ, ਉਹਨਾਂ ਜਿੰਨਾ ਸਫ਼ਰ ਨਹੀਂ ਕਰ ਸਕਦਾ ਕੋਈ, ਉਹਨਾਂ ਜਿੰਨੀ ਸੇਵਾ ਨਹੀਂ ਕਰ ਸਕਦਾ ਗੁਰੂ ਘਰ, ਮੈਂ ਉੱਥੇ ਮਲੇਰਕੋਟਲੇ ਪੜ੍ਹਦਾ ਸੀ ਜਦੋਂ, ਉਦੋਂ ਤੋਂ ਮੇਰਾ ਬਹੁਤ ਪਿਆਰ ਉਹਨਾਂ ਨਾਲ, ਹੈ ਨਾ, ਠੀਕ ਨੇ ਬਿਲਕੁਲ, ਮਤਲਬ ਗੋਲੀ ਵੀ ਨਹੀਂ ਖਾਂਦੇ ਹੋਏ, ਕਹਿ ਲਓ ਮੁੜ ਕੇ ਬਿਮਾਰ ਹੀ ਨਹੀਂ ਹੋਏ ਕਦੇ ਜ਼ਿੰਦਗੀ 'ਚ, ਇਹ ਕਰਾਮਾ, ਇਹ ਸਾਧੂ ਹੁੰਦੇ ਆ, ਇਹ ਵੱਡੀਆਂ ਤਾਤਾਂ ਦੇ ਮਾਲਕ ਸੀਗੇ ਉਹ। ਕੀ ਗੱਲ ਕਰ ਰਹੇ ਸੀ ਤੁਸੀਂ, ਆਪਾਂ ਗੱਲ ਕੀ ਕਰ ਰਹੇ ਸੀ, ਹਾਂ ਇੰਦਰਾ ਗਾਂਧੀ ਦੀ ਉਹ ਸੀ ਵੀ ਉਹ ਨਹੀਂ, ਉਹਨਾਂ ਨੂੰ ਨਹੀਂ ਦਿੱਤਾ, ਹਾਂ ਉਹ ਆਮ ਕੋਈ, ਇਹ ਤਾਂ ਉਸ ਵੇਲੇ ਤਾਂ ਆਮ ਸਧਾਰਨ ਸੀ, ਹੁਣ ਤਾਂ ਚਲੋ ਰਾੜਾ ਸਾਹਿਬ ਸੇਵਾ ਦੇ ਮੇਰੇ ਖਿਆਲ ਟਰੱਸਟੀ ਵੀ ਆ ਉਹ, ਹੈ ਨਾ, ਸੰਪਰਦਾਇ ਦੇ ਸਥਾਨ ਦੇ, ਪਰ ਉਦੋਂ ਤਾਂ ਕੁਛ ਵੀ ਨਹੀਂ ਸੀ, ਚੱਲ ਕੇ ਦੇ ਤਾ ਟਾਈਮ, ਬੜੀ ਦੁਨੀਆ ਆਉਂਦੀ ਸੀ, ਬਹੁਤ ਉਹਨਾਂ ਦੇ ਬੜੇ ਜੀਵਨ 'ਚ ਇਸ ਤਰ੍ਹਾਂ ਦੇ ਸੀਗੇ ਬੰਦੇ ਜਿਹੜੇ ਉਹਨਾਂ ਨੂੰ ਮਿਲਦੇ ਸੀ, ਇੱਦਾਂ ਦਾ ਸੀਗਾ ਉਹਨਾਂ ਦਾ। ਜਦੋਂ ਅਸੀਂ ਤੁਹਾਡੇ ਤੋਂ ਟਾਈਮ ਲਿੱਤਾ ਸੀ ਉਦੋਂ ਤੁਸੀਂ ਵੀ ਇੱਕ ਗੱਲ ਕਹੀ ਸੀ ਵੀ ਉਹਨਾਂ ਬਾਰੇ ਵੀ ਮੈਂ ਕਿੰਨਾ ਕੁ ਦੱਸ ਸਕੂੰ, ਹੁਣ ਕਾਫੀ ਆਪਣੀ ਹੋਈ ਗੱਲਬਾਤ, ਹੁਣ ਮੈਂ ਚਾਹੁੰਦਾ ਵੀ ਮਹਾਰਾਜ ਦੇ ਸੱਚਖੰਡ ਜਾਣ ਤੋਂ ਪਹਿਲਾਂ ਦੀਆਂ ਕੁਛ ਘਟਨਾਵਾਂ, ਅਤੇ ਸੱਚਖੰਡ ਕਿਵੇਂ ਗਏ, ਕੀ ਸਮਾਂ ਸੀ, ਕਿੰਨੀ ਤਰੀਕ ਸੀ,
ਉੱਧਰ ਨੂੰ ਆਪਾਂ ਇਸ ਦੇਖੋ ਗੱਲ ਬਿਲਕੁਲ ਠੀਕ ਹੈ। ਮੈਂ ਜਿਹੜੀ ਗੱਲ ਕਹੀ ਸੀ ਨਾ ਤੁਹਾਨੂੰ ਵੀ ਉਹਨਾਂ ਬਾਰੇ ਮੈਂ ਕੀ ਦੱਸ ਸਕਦਾ, ਕਿਉਂਕਿ ਜਿਹੜਾ ਸਾਧੂ ਹੁੰਦਾ ਨਾ ਉਹ ਸਮੁੰਦਰ ਹੁੰਦਾ, ਸਾਧੂ ਦਾ ਅੰਤ ਨਹੀਂ ਕੋਈ ਪਾ ਸਕਦਾ, ਕਿਉਂਕਿ ਉਹਦਾ ਹਰੇਕ ਬੰਦੇ ਨਾਲ ਵੱਖਰਾ ਰਿਲੇਸ਼ਨ ਹੁੰਦਾ। ਇੱਕ ਜ਼ੁਬਾਨ ਦੀ ਭਾਸ਼ਾ ਬੋਲਦਾ ਸਾਧੂ, ਇੱਕ ਉਹਦੀ ਨਜ਼ਰ ਦੀ ਭਾਸ਼ਾ ਹੁੰਦੀ ਹੈ, ਇਸ਼ਾਰੇ ਦੀ ਭਾਸ਼ਾ, ਇੱਕ ਉਹਦੀ ਰੂਹ ਦੀ ਭਾਸ਼ਾ ਹੁੰਦੀ ਹੈ, ਉਹੀ ਸਮਝਦਾ ਜਿਹਦੇ ਨਾਲ ਉਹਦੀ ਗੱਲ ਹੁੰਦੀ ਹੈ। ਅਸੀਂ ਤਾਂ ਉਹ ਗੱਲਾਂ ਕਰ ਸਕਦੇ ਹਾਂ ਜਿਹੜੀਆਂ ਅਸੀਂ ਸਰੀਰ ਦੀਆਂ ਦੇਖੀਆਂ, ਸਰੀਰ ਤੋਂ ਬਿਨਾਂ ਉਹਨਾਂ ਨੇ ਕਿੱਥੇ ਕਿੱਥੇ ਜਾ ਕੇ ਕਿਹੜੇ ਕਿਹੜੇ ਕੰਮ ਕੀਤੇ ਕੌਣ ਦੱਸ ਦੂਗਾ। ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੀ ਜੀਵਨੀ ਕਦੇ ਮੌਕਾ ਮਿਲਿਆ ਤੁਸੀਂ ਪੜ੍ਹੋਗੇ ਵੀ, ਪੜ੍ਹੀ ਹੋਣੀ ਸੁਣੀਆਂ ਹੋਣੀਆਂ ਤੁਸੀਂ ਉਹਨਾਂ ਦੀਆਂ, ਸੇ ਕਿਨੇ ਆ ਉਹਨਾਂ ਦਾ ਜੀਵਨ ਜਿਹਦਾ ਲਿਖਿਆ ਹੈ ਨਾ, ਦੋ ਭਾਗ ਨੇ। ਜਦੋਂ ਪੜ੍ਹਦੇ ਹੋ ਤਾਂ ਆਉਂਦਾ, ਇੱਕ ਮਾਈ ਰੋਂਦੀ ਆ ਉਹਨਾਂ ਕੋਲ ਆ ਕੇ ਕਿ ਮਹਾਂਪੁਰਸ਼ੋ ਵੀ ਮੇਰਾ ਪੁੱਤ ਉੱਥੋਂ ਬੜਾ ਦੁਖੀ ਆ, ਪਰੇਸ਼ਾਨ ਹੈ, ਬੜੇ ਪੈਸੇ ਲਾ ਕੇ ਭੇਜਿਆ ਵਿਦੇਸ਼, ਮੇਰੇ ਖਿਆਲ ਯੂਕੇ ਇੰਗਲੈਂਡ ਭੇਜਿਆ ਸੀ, ਅਤੇ ਵੀ ਬੜਾ ਪਰੇਸ਼ਾਨ ਹੈ, ਫੋਨ ਕਰ ਰਿਹਾ ਅਤੇ ਆਉਣ ਨੂੰ ਫਿਰਦਾ ਜੀ। ਉਹ ਕਹਿੰਦਾ ਮੇਰਾ ਮਨ ਨਹੀਂ ਲੱਗਦਾ, ਬੜਾ ਪਰੇਸ਼ਾਨ ਹੈ, ਅਤੇ ਪਤਾ ਨਹੀਂ ਚਿੱਠੀ ਭੇਜੀ ਸੀ ਮੇਰੇ ਖਿਆਲ ਨਾਲ, ਮਤਲਬ ਫੋਨ ਘੱਟ ਹੁੰਦੇ ਸੀ, ਚਿੱਠੀ। ਅਤੇ ਉਹਨਾਂ ਆ ਕੇ ਮਹਾਂਪੁਰਸ਼ਾਂ ਨੂੰ ਆਖਿਆ, ਕਹਿੰਦੇ ਠੀਕ ਹੈ। ਅਗਲੀ ਚਿੱਠੀ ਆ ਗਈ ਥੋੜ੍ਹੇ ਜਿਹੇ ਦਿਨਾਂ ਬਾਅਦ, ਅਤੇ ਉਹਨੇ ਦੱਸਿਆ ਵੀ ਮੈਂ ਹੁਣ ਠੀਕ ਹਾਂ, ਬਿਲਕੁਲ ਠੀਕ ਠਾਕ ਹਾਂ, ਮੇਰਾ ਜਿਹੜਾ ਮਨ ਲੱਗਦਾ ਨਹੀਂ ਸੀ ਉਹ ਮੇਰਾ ਮਨ ਹੁਣ ਠੀਕ ਹੈ। ਮੈਨੂੰ ਦਰਅਸਲ ਇੱਕ ਇੱਥੇ ਇੱਕ ਕੋਈ ਗੁਰਸਿੱਖ ਮਿਲੇ ਸੀ, ਚਿੱਟੀ ਦਸਤਾਰ ਬੰਨ੍ਹੀ ਹੋਈ ਸੀ, ਥੋੜ੍ਹਾ ਜਿਹਾ ਛੋਟਾ ਜਿਹਾ ਕੱਦ ਸੀ, ਚੋਲਾ ਪਾਇਆ ਸੀ, ਉਹ ਨਿਸ਼ਾਨੀਆਂ ਕਿਹਦੀਆਂ ਸੀ? ਸੰਤ ਬਾਬਾ ਹਰਨਾਮ ਸਿੰਘ ਦੀਆਂ, ਰਾਮਪੁਰ ਖੇੜੇ ਵਾਲਿਆਂ ਦੀਆਂ ਦਿੱਤੀਆਂ। ਉਹ ਲੜਕੇ ਨੇ ਕਦੇ ਦੇਖਿਆ ਨਹੀਂ, ਮਾਂ ਨੇ ਦੇਖਿਆ ਸੀ, ਉਹ ਚਿੱਠੀ 'ਚ ਲਿਖ ਕੇ ਭੇਜਿਆ ਉਹਨੇ। ਉਹ ਇੱਥੇ ਬੈਠੇ ਹੈ ਰਾਮਪੁਰ ਖੇੜੇ, ਉੱਥੇ ਮਿਲ ਗਏ ਉਹਨੂੰ। ਇਹ ਸਾਧੂ ਅਧਿਆਤਮ ਦਾ ਜੀਵਨ ਕੁਛ ਵੱਖਰਾ ਹੀ ਹੁੰਦਾ। ਸੰਤ ਮਹਾਰਾਜ ਨੇ ਵੀ ਇਹੋ ਜਿਹੀਆਂ ਕੀਤੀਆਂ, ਉਹਨਾਂ ਦੇ ਤਾਂ ਬੇਅੰਤ ਨੇ, ਉਹਨਾਂ ਦੀਆਂ ਵੀ ਜੀ ਪੈਂਦੀਆਂ। ਮੈਂ ਤੁਹਾਨੂੰ ਸੁਣਾਊਂਗਾ ਉਹਨਾਂ ਦੀ ਆਖਰੀ ਇੱਕ ਘਟਨਾ ਜ਼ਿੰਦਗੀ ਦੀ। ਉਹਨਾਂ ਨੇ ਵੀ ਬਹੁਤ ਇਸ ਤਰ੍ਹਾਂ ਕੀਤਾ, ਅਤੇ ਪ੍ਰੇਮੀ ਆਉਂਦੇ ਸੀ, ਬਿਮਾਰ ਠਮਾਰ ਠੀਕ ਹੁੰਦੇ ਸੀ, ਇਹ ਤਾਂ ਅਨੇਕਾਂ ਹੀ ਨੇ ਹੈ ਨਾ ਘਟਨਾਵਾਂ, ਤੁਸੀਂ ਜ਼ਿਆਦਾ ਜਾਣਦੇ ਹੋ। ਦੀਵਾਨ ਪ੍ਰਚਾਰ ਦੇ ਲਈ ਉਹ ਜਿਹੜਾ ਉਹਨਾਂ ਦੇ ਸਰੀਰ ਛੱਡਣ ਦੇ ਵੱਲ ਨੂੰ ਆਪਾਂ ਚੱਲਦੇ ਹਾਂ, ਜਿਹੜਾ ਉਹਨਾਂ ਦਾ ਸੀ ਨਾ ਅੰਤਲਾ ਸਮਾਂ ਜਿਹੜਾ ਉਹਨਾਂ ਨੇ ਚੁਣਿਆ, ਉਹ ਦਰਅਸਲ ਅਫਰੀਕਾ ਦੇ ਵਿੱਚ ਦੀਵਾਨ ਲਾਉਣ ਲਈ ਗਏ। ਸਰਦਾਰ ਇੰਦਰਜੀਤ ਸਿੰਘ ਹੋਣੀ, ਜਿਨ੍ਹਾਂ ਨਾਲ ਤੁਸੀਂ ਗੱਲਬਾਤ ਕੀਤੀ ਸੀ ਫੋਨ 'ਤੇ, ਇੰਗਲੈਂਡ ਆ ਜਿਹੜੇ, ਉਹਨਾਂ ਦੇ ਪਿਤਾ ਜੀ ਹੋਣੀ ਉੱਥੇ ਅਫਰੀਕਾ ਦੇ ਵਿੱਚ ਸੀ ਉਹਨਾਂ ਦੇ, ਉਹਨਾਂ ਨੇ ਸੱਦਿਆ ਪਰਿਵਾਰ ਨੇ ਉੱਥੇ। ਅਫਰੀਕਾ ਦੇ ਵਿੱਚੋਂ ਸੰਗਤ ਬਹੁਤ ਸੀ ਜਿੰਨੀ ਵੀ ਸੀ, ਮੈਂ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ 20-25 ਹਜ਼ਾਰ ਦਾ ਇਕੱਠ ਹੋ ਜਾਂਦਾ ਸੀ ਉੱਥੇ ਵੀ, ਉੱਥੇ ਵੀ ਮਤਲਬ ਸਾਰੇ ਕੋਨੇ ਕੋਨੇ 'ਚੋਂ ਜਿੰਨੇ ਪੰਜਾਬੀ ਹੁੰਦੇ ਸੀ ਜਾਂ ਹੋਰ ਲੋਕ ਵੀ ਸੁਣਦੇ ਸੀ ਉਹਨਾਂ ਦੇ ਬਚਨ, ਹਿੰਦੂ ਅਤੇ ਸੁਣਨੇ ਸਿੱਖ, ਹਿੰਦੂ ਸਿੱਖਾਂ ਨੇ, ਮੁਸਲਮਾਨ ਵੀ ਉਹਨਾਂ ਦੇ ਬਚਨ ਸੁਣਦੇ ਸੀ, ਰੂਹਾਨੀਅਤ ਸੀ। ਅਤੇ ਉੱਥੋਂ ਬਾਅਦ ਫਿਰ ਮਹਾਂਪੁਰਸ਼ ਸੰਤ ਈਸ਼ਰ ਸਿੰਘ ਜੀ ਰਾੜੇ ਸਾਹਿਬ ਵਾਲੇ, ਫਿਰ ਉਹ ਪਰਿਵਾਰ ਇੰਗਲੈਂਡ ਆ ਗਏ, ਯੂਕੇ ਆ ਗਏ, ਕਿਉਂਕਿ ਉੱਥੇ ਥੋੜ੍ਹੀ ਦਿੱਕਤ ਸੀ, ਪਰਿਵਾਰ ਘੱਟ ਸੀ। ਫਿਰ ਉੱਥੋਂ ਫਿਰ ਰਾੜੇ ਸਾਹਿਬ ਤੋਂ ਫਿਰ ਇੰਗਲੈਂਡ ਦਾ ਇਉਂ ਬਣਿਆ, ਸੰਤ ਮੀਹਾਂ ਸਿੰਘ ਹੋਏ ਆ ਸ਼ਾਹੜ ਵਾਲੇ ਮਹਾਂਪੁਰਸ਼,
ਬੰਦਗੀ ਵਾਲੇ ਹੋਏ ਆ, ਬਹੁਤ ਵੱਡੇ ਮਹਾਂਪੁਰਸ਼। ਅਤੇ ਉਹਨਾਂ ਨੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਵੀ ਮਹਾਂਪੁਰਸ਼ੋ ਵੀ ਤੁਸੀਂ ਇੰਗਲੈਂਡ ਵੀ ਚੱਲੋ, ਚਰਨ ਪਾਓ ਉੱਥੇ ਵੀ, ਸੰਗਤ ਤੁਹਾਡਾ ਕੀਰਤਨ ਸੁਣੇ ਅਤੇ ਲਾਹਾ ਲਵੇ। ਅਤੇ ਫਿਰ ਉਹਨਾਂ ਨੇ ਜਦੋਂ ਬੇਨਤੀ ਕੀਤੀ ਅਤੇ ਫਿਰ ਮਹਾਂਪੁਰਸ਼ ਪਰਿਵਾਰਾਂ ਨੇ ਇੱਦਾਂ ਗੁਰੂ ਘਰਾਂ ਨੇ ਕੀਤਾ ਅਤੇ ਫਿਰ ਮਹਾਰਾਜ ਇੱਧਰ ਇੰਗਲੈਂਡ ਵਿੱਚ ਦੀਵਾਨ ਲਾਉਣ ਗਏ। ਦੋ ਵਾਰੀ ਗਏ, ਇੱਕ ਵਾਰ ਪਹਿਲਾਂ ਗਏ, ਦੂਜੀ ਵਾਰ ਫਿਰ ਉੱਥੇ ਸਰੀਰ ਛੱਡਤਾ ਸੀ ਉਹਨਾਂ ਇੰਗਲੈਂਡ। ਅਤੇ ਮਹਾਂਪੁਰਸ਼ ਜਿਹੜੀ, ਤੁਹਾਨੂੰ ਇੱਕ ਗੱਲ ਦਾ ਨਾਮ ਪਤਾ ਹੋਣਾ ਵੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਜੋ ਦੀਵਾਨ ਤੋਂ ਪੈਸੇ ਬਣਦੇ, ਪੈਸੇ ਨਹੀਂ ਚੁੱਕਦੇ, ਯੂਕੇ 'ਚ ਵੀ ਨਹੀਂ ਚੁੱਕਦੇ, ਗੁਰਦੁਆਰੇ ਦੀ ਗੋਲਕ 'ਚ ਪਾ ਦਿੰਦੇ ਸੀ, ਜਿੱਥੇ ਕੀਰਤਨ ਹੁੰਦਾ ਸੀ ਉੱਥੇ ਹੀ ਪਾ ਦਿੰਦੇ ਸੀ। ਸਾਊਥ ਹਾਲ ਇੰਗਲੈਂਡ ਲੰਡਨ ਦਾ ਬਹੁਤ ਵੱਡਾ ਗੁਰੂ ਘਰ ਹੈ, ਉੱਥੇ ਮੈਂ ਗੁਰਦੁਆਰੇ ਦੇ ਦਰਸ਼ਨ ਕੀਤੇ, ਉੱਥੇ ਕਥਾ ਵੀ ਕੀਤੀ ਹੈ ਮੈਂ ਗੁਰੂ ਘਰ ਜਿੱਥੇ ਮਹਾਂਪੁਰਸ਼ਾਂ ਨੇ ਦੀਵਾਨ ਲਾਏ ਸੀ। ਅਤੇ ਉੱਥੇ ਦੀਵਾਨ ਲੱਗੇ, ਪੈਸੇ ਸੰਤ ਪਾ ਦਿੰਦੇ ਸੀਗੇ, ਸੇਵਾਦਾਰ ਪਾ ਦਿੰਦੇ ਸੀ ਗੋਲਕ 'ਚ। ਜਦੋਂ ਸਮਾਪਤੀ ਹੋਈ ਦੀਵਾਨਾਂ ਦੀ, 50,000 pounds ਗੁਰਦੁਆਰੇ ਵਾਲਿਆਂ ਨੇ, ਜਾਣੀ ਹੁਣ 50 lakh ਬਣਦਾ, ਉਹਨਾਂ ਟਾਈਮਾਂ 'ਚ ਵੀ ਇੰਨਾ ਹੀ ਰੇਟ ਸੀ। ਉਹਨਾਂ ਨੇ ਦੇਖਿਆ ਵੀ ਸੰਤ ਚਲੋ ਪੈਸੇ ਨਹੀਂ ਲੈਂਦੇ, ਪੈਸੇ ਉਹਨਾਂ ਨੇ ਇਕੱਠੇ ਕਰਕੇ ਆਪਣੇ ਵੱਲੋਂ ਕਮੇਟੀ ਵਾਲਿਆਂ ਨੇ ਲਿਫਾਫੇ 'ਚ ਪਾ ਕੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਰੱਖਤੇ। ਅਤੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਰੱਖਤੇ, ਮਹਾਂਪੁਰਸ਼ ਕਹਿਣ ਲੱਗੇ ਵੀ ਅਸੀਂ ਤਾਂ ਭੇਟਾਂ ਲੈਂਦੇ ਨਹੀਂ, ਤੁਹਾਨੂੰ ਪਤਾ। ਉਹ ਕਹਿੰਦੇ ਵੀ ਇਹ ਇੱਦਾਂ ਤੁਹਾਨੂੰ ਭੇਟਾਂ ਨਹੀਂ ਅਸੀਂ ਦੇ ਰਹੇ ਕੋਈ ਕੀਰਤਨ ਦੀ ਜਾਂ ਕਥਾ ਦੀ, ਅਸੀਂ ਸੇਵਾ ਦੇ ਰਹੇ ਹਾਂ, ਰਾੜਾ ਸਾਹਿਬ ਅਸਥਾਨਾਂ ਦੀ ਸੇਵਾ ਚੱਲ ਰਹੀ ਹੈ ਗੁਰੂ ਘਰ ਦੀ। ਉਦੋਂ ਰਾੜਾ ਸਾਹਿਬ ਸੇਵਾ ਚੱਲਦੀ ਸੀ, ਹਾਂ ਅਸਥਾਨਾਂ 'ਤੇ ਚੱਲਦੀ ਰਹਿੰਦੀ ਸੀ ਵੀ ਤੁਸੀਂ ਆਹ ਲੈ ਲਓ। ਸੰਤਾਂ ਨੇ ਲਈ ਨਹੀਂ, ਨਹੀਂ ਤਾਂ ਬੰਦੇ ਤਰੀਕੇ ਨਹੀਂ, ਇੱਧਰੋਂ ਨਹੀਂ ਇੱਧਰੋਂ ਆ ਇੱਦਾਂ ਲੈ ਲੈਂਦੇ, ਇੱਦਾਂ ਲੈ ਲੈਂਦੇ, ਹੈ ਨਾ। ਕਹਿੰਦੇ ਇਹ ਵੀ ਤਾਂ ਗੁਰੂ ਨਾਨਕ ਦਾ ਹੀ ਘਰ ਹੈ, ਸਾਨੂੰ ਲੋੜ ਨਹੀਂ। ਦਰਅਸਲ ਉਹਨਾਂ ਨੂੰ ਲੋੜ ਉਹ ਮਾਇਆ ਦੇ ਉੱਤੇ ਸੀ। ਉਹ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਨੂੰ ਯਾਦ ਆ ਗਈ, ਇੱਕ ਦੁਕਾਨ ਤੋਂ ਨਾ ਰਾੜਾ ਸਾਹਿਬ ਦਾ ਸਮਾਨ ਆਉਂਦਾ ਹੁੰਦਾ ਸੀਗਾ, ਸੌਦਾ ਲੰਗਰ ਪਾਣੀ ਆਉਂਦਾ ਸੀ। ਅਤੇ ਕਈ ਵਾਰੀ ਉਹ ਪ੍ਰੇਮੀ ਨੇ ਜਦੋਂ ਸੌਦਾ ਲੈਣ ਜਾਣਾ, ਬੰਦਿਆਂ ਨੂੰ ਆਖਣਾ ਵੀ ਪਹਿਲਾਂ ਤਾਂ ਆਇਆ ਇੱਕ ਦੋ ਵਾਰੀ ਪੈਸੇ ਨਾਲ ਦੀ ਨਾਲ, ਉਹ ਫਿਰ ਕਹਿੰਦਾ ਵੀ ਇਕੱਠੇ ਹੀ ਦੇ ਦਿਓ, ਇਕੱਠੇ ਹੀ ਦੇ ਦਿਓ, ਕਾਫੀ ਪੈਸੇ ਹੋ ਗਏ। ਉਹ ਕੀ ਕਰਦਾ ਸੀ ਨਾ ਜੀ, ਉਹ ਜਦੋਂ ਵੀ ਪੈਸੇ ਲੈਣ ਆਉਣੇ ਉਹਨੇ, ਜਿੰਨੇ ਵੀ ਹੋਣੇ, ਉਹ ਪਰਖ ਕਰ ਰਿਹਾ ਸੀ ਸੰਤਾਂ ਦੇ। ਜਦੋਂ ਵੀ ਸੌਦਾ ਆਉਣਾ ਕੁਰਸੀ 'ਤੇ ਆਉਣਾ, ਉਹਨੇ ਕਹਿਣਾ ਜੀ ਇੰਨੇ ਪੈਸੇ, ਕੁਰਸੀ ਤੋਂ ਪੈਸੇ ਚੱਕਣੇ, ਗਿਣ ਕੇ ਉਹਨੂੰ ਦੇ ਦੇਣੇ ਉਹਦੇ ਸੌਦੇ ਦੇ, ਸੰਗਤ ਨੇ ਜੋ ਨਮਸਕਾਰ ਕਰਨੀ। ਉਹਨੇ ਦੇਖਿਆ ਵੀ ਮੈਨੂੰ ਇੱਥੋਂ ਹੀ ਦੇ ਦਿੰਦੇ ਚੱਕ ਕੇ ਪੈਸੇ ਪੂਰੇ ਕਰਕੇ, ਲੈ ਵੀ ਹੁਣ ਪੈਸੇ ਜ਼ਿਆਦਾ ਕਰੂੰਗਾ, ਫਿਰ ਦੇਖੂੰਗਾ ਕਿਵੇਂ ਪੂਰੇ ਹੋਣਗੇ। ਉਹ ਜੀ ਜਦੋਂ ਵੀ ਆ ਪੈਸੇ ਸਮਾਨ ਲਿਆ ਕਰਨ, ਕਹਿਣ ਪੈਸੇ ਕੋਈ ਨਾ ਜੀ ਅਗਲੀ ਵਾਰੀ ਲੈ ਲੂੰਗਾ, ਇੱਦਾਂ ਜੋੜਦਾ ਗਿਆ ਵੀ ਅਗਲੀ ਵਾਰੀ ਲੈ ਲੂੰ। 10-12 ਵਾਰੀ ਸਮਾਨ ਲਿਆਂਦਾ, ਪੈਸੇ ਜ਼ਿਆਦਾ ਹੋ ਗਏ। ਜਦੋਂ ਵੀ ਆਉਂਦਾ ਸੀ ਮਹੀਨੇ ਬਾਅਦ, ਜਦੋਂ ਵੀ ਆਉਂਦਾ ਸੀ, ਉਦੋਂ ਆਉਂਦਾ ਸੀ ਹਿਸਾਬ ਦਿੰਦਾ ਸੀ, ਪੈਸੇ ਚੱਕ ਕੇ ਉਦੋਂ ਜਿੰਨੇ ਹੁੰਦੇ ਸੀ ਉਹਨੂੰ ਦੇ ਦਿੰਦੇ ਸੀ ਕੁਰਸੀ ਤੋਂ, ਪੂਰੇ ਕਰ ਦਿੰਦੇ। ਹੁਣ ਜਦ ਉਹਨੇ ਕਈ ਮਹੀਨਿਆਂ ਦੇ ਇਕੱਠੇ ਕਰ ਲਏ, ਉਹਨੂੰ ਇੰਨਾ ਕੁ ਤਾਂ ਪਤਾ ਸੀ ਵੀ ਇੰਨੀ ਤਾਂ ਸੰਗਤ ਹੁੰਦੀ ਨਹੀਂ, ਵੀ ਹੁਣ ਦੇਖਦਾ ਕੀ ਬਣੋ। ਉਦਣ ਆਇਆ ਤੇ ਮਹਾਂਪੁਰਸ਼ ਹੱਸ ਵੀ ਇਹਦੇ ਵੱਲ ਦੇਖ ਕੇ, ਕਹਿੰਦੇ ਹਾਂਜੀ ਸੇਠ ਜੀ ਕਿਵੇਂ ਆਉਣੇ ਹੋਏ।
ਕਹਿੰਦਾ ਮਹਾਰਾਜ ਹੁਣ ਅੱਜ ਮਾਇਆ ਦੀ ਲੋੜ ਹੈ, ਦੇ ਦਿਓ। ਕਹਿੰਦੇ ਠੀਕ ਹੈ, ਬਹਿ ਜਾ। ਬਹਿ ਗਿਆ ਸੰਗਤਾਂ, ਆ ਗਈਆਂ ਟਰਾਲੀਆਂ ਭਰ ਭਰ ਕੇ, ਆਈਆਂ ਨਮਸਕਾਰ ਕਰੀ ਮਹਾਂਪੁਰਖ ਐਨ, ਜਿੰਨੇ ਉਹਨੇ ਪੈਸੇ ਆਖੇ। ਜਦੋਂ ਉਹਨੂੰ ਕਹਿੰਦੇ ਬਹਿ ਜਾ, ਜਦੋਂ ਸਮਾਪਤੀ ਹੋਈ, ਬਚਨ ਵਿਲਾਸ ਕੀਤੇ, ਸੇਵਾਦਾਰ ਨੂੰ ਆਖਿਆ ਲੈ ਭਾਈ ਪੈਸੇ ਗਿਣ। ਗਿਣੇ ਜਿੰਨੇ ਉਹਦੇ ਸੀ, ਉਨੇ ਹੀ ਪੈਸੇ ਹੋਏ, ਨਾ ਇੱਕ ਵੱਧ ਨਾ ਕਰ, ਨਾ ਜਿੰਨੇ ਸੀ। ਕਹਿੰਦੇ ਲੈ ਫੜਾ। ਮਤਲਬ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਤ ਹੈ, ਇਹ ਇਉਂ ਚੱਲਦੀ ਹੈ। ਇਹ ਉਹਨਾਂ ਨੂੰ ਨਹੀਂ ਕੋਈ ਪੈਸਿਆਂ ਪੂਸਿਆਂ, ਜਿੱਥੇ ਖੜ ਜਾਣ ਉਹ ਪੈਸੇ ਹੀ ਕਰ ਦੇਣ, ਹੈ ਨਾ। ਮਿੱਟੀ ਨੂੰ ਹੱਥ ਲਾਉਣ ਸੋਨਾ ਬਣਾ ਦੇਣ, ਹੈ ਨਾ। ਇਸ ਲਈ ਉਹਨਾਂ ਨੂੰ ਕੋਈ ਆਖੇ ਜੀ ਪੌਂਡ ਲੈ ਜਾਓ, 50,000 ਜਾਂ ਲੱਖ ਲੈ ਜਾਓ ਜਾਂ 5,000 ਲੈ ਜਾਓ, ਉਹਨਾਂ ਨੂੰ ਕੀ, ਉਹਨਾਂ ਨੂੰ ਕੋਈ ਪਰਵਾਹ ਹੈ ਪੌਂਡਾਂ ਦੀ, ਹੈ ਨਾ। ਉਹ ਤਾਂ ਕਿਸੇ ਮਹਾਤਮਾ ਨੇ ਮਤਲਬ ਆਖਿਆ ਸੀਗਾ ਕਿ ਕਿਸੇ ਸਾਧੂ ਬਾਰੇ ਵੀ ਉਹਨਾਂ ਨੇ ਐਡਾ ਵੱਡਾ ਸਥਾਨ ਬਣਾ ਲਿਆ, ਐਦਾਂ ਕਰ ਲਿਆ, ਅਤੇ ਉਹਨਾਂ ਆਖਿਆ, ਅੱਗੋਂ ਮਹਾਤਮਾ ਨੇ ਆਖਿਆ ਸੀ, ਮੈਂ ਨਾਂ ਨਹੀਂ ਲੈਣਾ, ਨਾਮੀ ਮਹਾਤਮਾ, ਉਹਨਾਂ ਨੇ ਅੱਗੋਂ ਵਚਨ ਕੀਤਾ ਸੀ ਕਿ ਜੇ ਅਸੀਂ ਫੁਰਨਾ ਕਰੀਏ ਨਾ, ਅਤੇ ਅਸੀਂ ਇਸ ਸਥਾਨ ਦੀਆਂ ਭਿੰਡਰਾਂ ਦੀਆਂ ਕੰਧਾਂ ਸੋਨੇ ਦੀਆਂ ਬਣਾ ਸਕਦੇ ਜੇ ਫੁਰਨਾ ਕਰੀਏ। ਫੁਰਨਾ ਹੀ ਨਹੀਂ ਹੈਗਾ ਬਸ, ਹਾਂਜੀ, ਫੁਰਨਾ ਹੀ ਨਹੀਂ ਵੀ ਆਪ ਕਰ ਲਈਏ ਕੁਛ ਕਰ ਲਈਏ। ਸਾਧੂ ਤਾਂ ਐਡੀ ਤਾਕਤ ਦਾ ਮਾਲਕ ਹੁੰਦਾ। ਅਤੇ ਇਉਂ ਉੱਥੇ ਫਿਰ ਉਹ ਜਦੋਂ ਗਏ ਉੱਥੇ, ਇੱਦਾਂ ਪ੍ਰਚਾਰ ਕਰਦੇ ਸੀ ਉਹ ਮਹਾਂਪੁਰਸ਼, ਥਾਂ ਥਾਂ ਪ੍ਰਚਾਰ, ਦੀਵਾਨ ਲਾਉਣਾ, ਕੀਰਤਨ ਕਰਨਾ, ਬਸ ਨਾਮ ਨਾਲ ਜੁੜਨਾ, ਅੰਮ੍ਰਿਤ ਸੰਚਾਰ ਹੋਣਾ। ਚੱਲਦਿਆਂ ਚੱਲਦਿਆਂ ਆਖਰ ਫਿਰ ਮਹਾਂਪੁਰਸ਼ ਨਾ UK 'ਚ ਸੀਗੇ, ਬਰਮਿੰਗਮ ਤੋਂ ਥੋੜ੍ਹਾ ਪਰਲੇ ਪਾਸੇ, ਉਹਨੂੰ ਮੈਂ ਦਰਸ਼ਨ ਕੀਤੇ ਉਹਦੇ ਸਥਾਨ ਦੇ, ਮੈਂ ਫੋਟੋਆਂ ਭੇਜੂੰਗਾ ਤੁਹਾਨੂੰ। ਬੁੱਲ ਬ੍ਰਮਟਨ ਹੈ ਉੱਥੇ ਸ਼ਹਿਰ ਦਾ ਨਾਮ। ਸਰਦਾਰ ਸੁਦਾਗਰ ਸਿੰਘ ਹੋਣਾ ਦੇ ਘਰ ਰੁਕੇ ਸੀ ਮਹਾਂਪੁਰਸ਼। ਸੁਦਾਗਰ ਸਿੰਘ ਕੌਣ ਸੀ? ਸੁਦਾਗਰ ਸਿੰਘ ਉਹ ਵੀ ਇੱਕ ਅਨੋਖੀ ਘਟਨਾ ਹੈ। ਉਹ ਇੱਕ ਨਾ ਸੁਦਾਗਰ ਸਿੰਘ ਸੀ, ਉਸ ਟਾਈਮ ਸੀ ਜਿਹੜਾ ਉੱਥੇ ਗੈਂਗਸਟਰ ਸੀਗਾ ਬਹੁਤ ਵੱਡਾ। ਉਹ ਅਫਰੀਕਾ ਦੇ ਵਿੱਚ ਸੀ ਉਹਦਾ ਮੇਰੇ ਖਿਆਲ, ਹੈ ਨਾ। ਸੁਦਾਗਰ ਸਿੰਘ ਸੀ ਜਿਹੜਾ, ਉਹ ਮਤਲਬ ਉਹ ਇਲਾਕਾ ਹੀ ਉੱਧਰ ਦਾ ਇੱਦਾਂ ਸੀਗਾ ਅਫਰੀਕਾ ਦੇ ਵਿੱਚ, ਹੈ ਨਾ। ਗੁੰਡਾਗਰਦੀ ਕਰਨੀ, ਗੈਂਗਾਂ ਬਣਾਈਆਂ ਹੋਈਆਂ ਸੀ ਉਹਨੇ, ਅਤੇ ਬਹੁਤ ਜਣੀ ਇੱਦਾਂ ਦਾ ਹੀ ਸੀ। ਉਹਦਾ ਮੁੰਡਾ ਡਾਕਟਰਾਂ ਨੇ ਜਵਾਬ ਦੇ ਦਿੱਤਾ। ਮੈਂ ਉਹ ਮੁੰਡੇ ਨੂੰ ਮੈਂ ਮਿਲਿਆ, ਹੁਣ ਵੀ ਜਾਂਦਾ, UK 'ਚ ਹੈਗਾ ਵੁਲਵਰਮਟਨ, ਜਿਹਦੀ ਮੈਂ ਤੁਹਾਨੂੰ ਗੱਲ ਸੁਣਾ ਰਿਹਾ। ਜਿਹੜਾ ਮਰਜ਼ੀ ਜਾ ਕੇ ਪੁੱਛ ਲਓ ਉਹਨੂੰ, ਜਾਂਦਾ ਬੰਦਾ ਹੁਣ ਤਾਂ ਜਾਂਦਾ, ਛੋਟਾ ਜਿਹਾ ਸੀ ਬੱਚਾ ਉਹਦਾ। ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਮਰ ਗਿਆ, ਇਹਦਾ ਕੋਈ ਇਲਾਜ ਨਹੀਂ, ਬਸ ਇੰਨਾ ਕੁ ਟਾਈਮ ਹੈ। ਜਦੋਂ ਬੰਦੇ 'ਤੇ ਪੈਂਦੀ ਆ ਨਾ, ਫਿਰ ਬੰਦੇ ਪੱਥਰ ਵੀ ਪਿੰਗਲ ਜਾਂਦੇ ਆ। ਜਦੋਂ ਕੋਈ ਹੱਲ ਨਾ ਉਹਨਾਂ ਨੂੰ ਦੇਖਿਆ, ਸ਼ਰਾਬ ਪੀਂਦਾ ਸੀ ਬੁਰੇ ਹਾਲ, ਅਤੇ ਉਦੋਂ ਵੀ ਉਹਨੇ ਸ਼ਰਾਬ ਪੀਤੀ ਹੋਈ ਸੀ। ਜਦੋਂ ਉਹਦੇ ਕਿਸੇ ਨੇ ਦੱਸਿਆ ਵੀ ਚੰਗਾ, ਜੇ ਡਾਕਟਰ ਜਵਾਬ ਦੇ ਗਏ, ਗੁਰੂ ਨਾਨਕ ਦੇ ਘਰ ਤੋਂ ਵੱਡਾ ਕਿਹੜਾ ਡਾਕਟਰ, ਇੱਕ ਇੱਦਾਂ ਮਹਾਂਪੁਰਸ਼ ਹੈ ਪੰਜਾਬ 'ਚ, ਤੂੰ ਉਹਨਾਂ ਨੂੰ ਆਪਣੀ ਵਿੱਥਿਆ ਦੱਸ। ਪਰ ਉਹ ਪੰਜਾਬ 'ਚ, ਉਹ ਅਫਰੀਕਾ 'ਚ, ਮਹਾਰਾਜ ਪੰਜਾਬ 'ਚ ਸੀ ਉਦੋਂ, ਰਾੜੇ ਵਾਲੇ, ਉਹਨੇ ਜੀ ਧਿਆਨ ਧਰ ਕੇ ਫੋਟੋ
ਫੋਟੋ ਦੇਤੀ ਉਹਨੇ ਪ੍ਰੇਮੀ ਨੇ ਉਹਨੂੰ, ਵੀ ਆਹ ਹੈ ਦੇਖੋ ਤੁਸੀਂ ਸ਼ਕਤੀ ਸਾਧੂ ਦੀ। ਉੱਥੋਂ ਹੀ ਉਹਨੇ ਗੁਰੂ ਨਾਨਕ ਦੇ ਘਰ ਕੇ ਅਰਦਾਸਾਂ ਕੀਤੀਆਂ, ਮਹਾਂਪੁਰਸ਼ਾਂ ਨੂੰ ਯਾਦ ਕੀਤਾ ਵੀ ਮੈਂ ਬਹੁਤ ਗੁਨਾਹਗਾਰ ਹਾਂ, ਮੈਨੂੰ ਮੇਰੀ ਜਣੀ ਜੋ ਵੀ ਮੇਰੀ ਭੁੱਲ ਚੁੱਕ ਗਲਤੀ ਹੈ ਮੈਨੂੰ ਮਾਫ਼ ਕਰੋ, ਬਸ ਮੈਨੂੰ ਮੇਰਾ ਬੱਚਾ ਬਚਾ ਦਿਉ। ਅਤੇ ਜਦੋਂ ਇਹ ਬੇਨਤੀ ਉਹਨੇ ਕੀਤੀ ਨਾ, ਅਤੇ ਉਹਦਾ ਬੱਚਾ ਜਿਹੜਾ ਜਿਹਨੂੰ ਡਾਕਟਰ ਜਵਾਬ ਦੇ ਗਏ ਸੀ ਉਹ ਠੀਕ ਹੋ ਗਿਆ। ਇਹਨੂੰ ਮਿਲਿਆ ਨਹੀਂ, ਫੋਟੋ ਤੋਂ ਹੀ, ਫੋਟੋ ਤੋਂ ਹੀ ਮਿਲਿਆ, ਕਿੱਥੇ ਮਿਲਿਆ ਤਾਂ ਬਾਅਦ 'ਚ। ਅਤੇ ਉਹ ਜਦੋਂ ਫਿਰ ਮਹਾਂਪੁਰਸ਼ ਆਏ ਅਤੇ ਉਹ ਫਿਰ ਮਿਲਣਾ ਚਾਹੁੰਦਾ ਸੀ, ਫਿਰ ਮਹਾਂਪੁਰਸ਼ਾਂ ਨੇ ਮਿਲਣ ਦਾ ਟਾਈਮ ਨਹੀਂ ਦਿੱਤਾ ਉਹਨੂੰ, ਕਹਿੰਦੇ ਉਹਨੂੰ ਮਿਲਣ ਨਹੀਂ ਦੇਣਾ ਕੁੱਤੇ ਨੂੰ, ਇੱਦਾਂ ਹੀ ਵਚਨ ਕੀਤੇ। ਫਿਰ ਜੋੜਿਆਂ 'ਚ ਬੈਠਿਆ ਰਿਹਾ, 3 ਦਿਨ ਜੋੜਿਆਂ 'ਚ ਬੈਠਿਆ ਰਿਹਾ। ਫਿਰ ਆਖਰ ਸੰਤ ਮੀਆਂ ਸਿੰਘ ਹੋਣਾ ਨੇ ਬੇਨਤੀ ਕੀਤੀ, ਮਹਾਰਾਜ ਕੁੱਤਾ ਬੈਠਾ, ਬੁਰਕੀ ਪਾਓ ਉਹਨੂੰ, ਕਿਰਪਾ ਕਰੋ। ਫਿਰ ਉਹਨੂੰ ਸਮਾਂ ਦਿੱਤਾ, ਫਿਰ ਉਹਨੂੰ ਕਿਹਾ ਭਾਈ ਤੂੰ ਉਹ ਕੰਮ ਕਰਾਇਆ ਜਿਹੜਾ, ਇੰਨਾ ਤੂੰ ਮਤਲਬ ਇੰਨੇ ਪਾਪ ਕੀਤੇ ਆ, ਇੰਨੇ ਗੁਨਾਹ ਕੀਤੇ ਆ, ਲੋੜ ਨੂੰ ਤੂੰ ਗੁਰੂ ਨਾਨਕ ਦੇ ਘਰ ਆ ਗਿਆ। ਹੁਣ ਵੀ ਚੱਲ ਜਾਂਦਾ ਨਾ ਗੁੰਡਿਆਂ ਕੋਲ, ਗੈਂਗਸਟਰਾਂ ਕੋਲ, ਜਿਹੜਾ ਤੂੰ ਰੱਬ ਨੂੰ ਤਾਂ ਮੰਨਦਾ ਹੀ, ਨਾਸਤਿਕ ਸੀ ਉਹ, ਕਹਿੰਦਾ ਸੀ ਕਿਹੜਾ ਰੱਬ ਹੁੰਦਾ ਕੀ ਹੁੰਦਾ, ਸਾਇੰਸ ਸਾਰਾ ਕੁਛ ਹੈ, ਡਾਕਟਰ ਸਾਰਾ ਕੁਛ ਕਰਾ ਲੈਂਦਾ ਸਭ ਕੁਛ। ਫਿਰ ਉਹ ਇੱਦਾਂ ਦਾ ਬਣਿਆ ਗੁਰੂ ਮਹਾਰਾਜ ਦਾ ਪ੍ਰੇਮੀ, ਗੁਰੂ ਗ੍ਰੰਥ ਸਾਹਿਬ ਦਾ, ਫਿਰ ਮਹਾਰਾਜ ਨਾਲ ਜੁੜ ਗਿਆ ਉਹ। ਉਹਦਾ ਬੱਚਾ ਹੁਣ ਵੀ ਹੈਗਾ, ਉਹਦਾ ਬੇਟਾ ਜਿਹੜਾ ਬੁੱਢਾ, ਹੁਣ ਤਾਂ ਬਜ਼ੁਰਗ ਹੈ ਉੱਥੇ UK ਬੁਲਬਰਮਟਨ। ਉਹ ਫਿਰ ਇਹਨਾਂ ਮਹਾਂਪੁਰਸ਼ਾਂ ਦਾ ਪ੍ਰੇਮੀ ਹੋ ਗਿਆ ਸੁਦਾਗਰ ਸਿੰਘ। ਫਿਰ ਜਦੋਂ UK 'ਚ ਵੀ ਉਹ ਆਏ ਤਾਂ ਫਿਰ UK 'ਚ ਉਸ ਟਾਈਮ ਉਹਦੇ ਘਰ ਹੀ ਸੀਗੇ ਬੁਲਬਰਮਟਨ। ਫਿਰ ਉਹ ਛੱਡ ਗਿਆ ਸੀ ਸ਼ਰਾਬ ਵਗੈਰਾ, ਫਿਰ ਤਾਂ ਛੱਡਣਾ ਹੀ ਸੀ, ਅਤੇ ਫਿਰ ਤਾਂ ਉਹ ਸੰਤ ਬਣ ਗਿਆ। ਹੈਂ, ਉਹ ਤਾਂ ਸੰਤ ਬਣ ਗਿਆ। ਫਿਰ ਉਹਦੇ ਘਰ ਮਹਾਂਪੁਰਸ਼ ਜਾ ਕੇ ਰਹਿੰਦੇ ਸੀ ਸਪੈਸ਼ਲ, ਹੈ ਨਾ, ਕਮਰਾ ਸਪੈਸ਼ਲ ਸੀ, ਬਹੁਤ ਸੋਹਣਾ ਮੈਂ ਦੇਖਿਆ। ਮਹਾਂਪੁਰਸ਼ ਇੱਦਾਂ ਹੀ ਰਹਿੰਦੇ ਹੁੰਦੇ ਸੀ, ਜਿੱਥੇ ਵੀ ਜਾਣਾ ਨਾ ਉਹਨਾਂ ਨੇ, ਉਹਨਾਂ ਲਈ ਵੱਖਰਾ ਰਿਹਾਇਸ਼ ਦਾ ਪ੍ਰਬੰਧ ਹੁੰਦਾ ਸੀ, ਕਮਰਾ ਵੱਖਰਾ। ਇੱਦਾਂ ਨਹੀਂ ਹੁੰਦਾ ਸੀ ਵੀ ਹਾਲ ਹੈ ਜੀ, ਦੀਵਾਨ ਹਾਲ ਹੈ, ਇੱਥੇ ਹੀ ਲੇਟ 'ਚ ਤੁਸੀਂ ਵੀ ਮੰਜਾ ਲਾ ਦਿਉ, ਇੱਥੇ ਚੇਲਿਆਂ ਦੇ ਲਾ ਦਿਉ, ਇੱਦਾਂ ਨਹੀਂ ਸੀ। ਉਹ ਆਪਣੇ ਨੇਮ 'ਚ ਕਿਤੇ ਨਹੀਂ ਸੀ ਫਰਕ ਪਾਉਂਦੇ। ਨੇਮ ਕੀ ਸੀ ਮਹਾਰਾਜ ਦਾ? ਦੇਖੋ, ਜ਼ਿਆਦਾ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਅੰਮ੍ਰਿਤ ਵੇਲੇ, ਕਿਉਂਕਿ ਸਾਧੂ ਦਾ ਸੌਣ ਦਾ ਨਹੀਂ ਹੁੰਦਾ ਵੀ ਕਦੋਂ ਸੌਣਾ। ਉਹਨਾਂ ਨੇ ਦੀਵਾਨ ਲਾ ਕੇ ਆਉਣਾ, ਵਚਨ ਕਰਨਾ, ਭੋਰੇ 'ਚ ਚਲੇ ਜਾਣਾ। ਭੋਰਾ ਸਾਹਿਬ ਉੱਥੇ ਕਮਰਾ ਬਣਿਆ ਸੀ, ਉੱਤੇ ਥੱਲੇ ਤੁਸੀਂ ਦਰਸ਼ਨ ਕੀਤੇ ਹੋਣੇ, ਉੱਥੇ ਮਹਾਂਪੁਰਸ਼ ਪ੍ਰਸ਼ਾਦਾ ਛਕਾਉਂਦੇ ਸੀ ਸ਼੍ਰੀ ਮਾਨ ਜੀ, ਬਾਬਾ ਤੇਜਾ ਸਿੰਘ ਹੋਣੀ ਵੀ ਮਹਾਰਾਜ ਦੇ, ਉਦੋਂ ਪਹਿਲਾਂ ਸੀ ਸ਼੍ਰੀ ਮਾਨ ਜੀ ਸੀ, ਹੈ ਨਾ। ਅਤੇ ਬਹੁਤ ਪ੍ਰਸ਼ਾਦਾ ਪਾਣੀ ਛਕਣਾ, ਅਤੇ ਉਹਨਾਂ ਫਿਰ ਆਪਣਾ ਉੱਥੇ ਪੜ੍ਹਦੇ ਸੀ। ਉਹ ਰਾਤ ਨੂੰ ਸ਼ਾਮ ਨੂੰ ਅਦਵੈਤ ਸਿਧਾਂਤ ਸੁਣਦੇ ਹੁੰਦੇ ਸੀ, ਮਹਾਂਪੁਰਸ਼ ਗ੍ਰੰਥ ਹੈ ਇੱਕ, ਉਹ ਸੁਣਨਾ, ਜਿਹੜੇ ਪ੍ਰੇਮੀਆਂ ਨੂੰ ਟਾਈਮ ਦਿੱਤਾ ਸੀ ਉਹਨਾਂ ਤੋਂ ਗ੍ਰੰਥ ਸੁਣਦੇ ਸੀ ਇਤਿਹਾਸ ਦੇ, ਇਹ ਸੀ ਉਹਨਾਂ ਦਾ ਨਿਯਮ। ਔਰ ਅੰਮ੍ਰਿਤ ਵੇਲੇ ਉਹਨਾਂ ਨੇ ਉੱਠ ਜਾਣਾ, ਇਹ ਨਹੀਂ ਕਿਸੇ ਨੂੰ ਪਤਾ ਵੀ ਕਿੰਨੇ ਵਜੇ ਉੱਠਦੇ ਸੀ। ਸੇਵਾਦਾਰ ਲਗਭਗ 2 ਵਜੇ, 2 ਟਾਈਮ ਦਿੱਤਾ ਹੋਇਆ ਸੀ, 2 ਤੋਂ 3 ਦਾ ਕੁਛ ਇਸ ਤਰ੍ਹਾਂ ਦਾ, ਉਦੋਂ ਸੇਵਾਦਾਰ ਇੱਕ ਚਾਹ ਦਾ ਕੱਪ ਲੈ ਕੇ ਜਾਂਦਾ ਸੀ ਥੱਲੇ ਭੋਰੇ 'ਚ। ਕੋਈ ਰਾਤ ਨੂੰ ਸੌਂਦਾ ਤਾਂ ਹੈ ਨਹੀਂ ਸੀ, ਉਦੋਂ ਚੌਂਕੜੇ 'ਚ ਬੈਠੇ ਹੁੰਦੇ ਸੀ, ਉਦੋਂ ਵੀ ਉਹ ਚੌਂਕੜੇ 'ਚ ਬੈਠੇ ਹੁੰਦੇ ਸੀ। ਅਤੇ ਸੇਵਾਦਾਰ ਨੂੰ ਹੁਕਮ ਸੀ ਵੀ ਕੋਲ ਆ ਕੇ ਬਸ ਵਾਹਿਗੁਰੂ ਵਾਹਿਗੁਰੂ ਕਹਿਣਾ ਇੱਕ ਵਾਰ, ਹੋਰ ਨਹੀਂ ਕੁਛ ਕਹਿਣਾ।
ਜੇ ਤਾਂ ਉਹ ਉੱਠ ਜਾਂਦੇ ਚਾਹ ਛਕ ਲੈਂਦੇ ਸੀ, ਨਹੀਂ ਸੇਵਾਦਾਰ ਫਿਰ ਉਹਨੂੰ ਥੋੜ੍ਹੇ ਟਾਈਮ ਬਾਅਦ ਵਾਪਸ ਲੈ ਜਾਂਦਾ ਸੀ। ਉਹ ਸਵੇਰੇ ਹੀ ਫਿਰ ਬਾਹਰ ਨਿਕਲਦੇ ਸੀ, ਉਦੋਂ ਹੀ ਸੰਗਤ ਨੂੰ ਦਰਸ਼ਨ ਦਿੰਦੇ ਸੀ। ਉਹ ਕੀ ਕਰਦੇ ਸੀ, ਕੀ ਉਹਨਾਂ ਦਾ ਨਿਤਨੇਮ ਸੀ, ਕੀ ਸਿਮਰਨ ਸੀ, ਕੌਣ ਦੱਸੇ, ਹੈ ਨਾ? ਕਿਉਂਕਿ ਸਿਮਰਨ ਰੂਪ ਹੋ ਚੁੱਕੇ ਸੀ ਉਹ। ਤਾਂ ਤੁਸੀਂ ਦੱਸੋ ਵੀ 2-2:30 ਵਜੇ ਜਿਹੜੇ ਬੰਦੇ ਨੇ ਉਸੇ ਸੇਵਾਦਾਰ ਨੇ ਜਾਣਾ, ਉਦੋਂ ਵੀ ਉਹ ਸਮਾਧੀ 'ਚ ਹੁੰਦੇ ਸੀ। ਕਈ ਵਾਰੀ ਤਾਂ ਸਮਾਧੀ 'ਚ ਹੋਣਾ, ਉਹਨਾਂ ਨੂੰ ਚਾਹ ਪਾਣੀ ਕੁਛ ਵੀ ਨਾ ਛਕਣਾ, ਲੈਣਾ ਹੀ ਨਾ ਕੁਛ, ਹੈ ਨਾ? ਸੇਵਾਦਾਰ ਨੇ ਜਾਣੀ ਜਦੋਂ ਜਾਣਾ ਦੂਜੀ ਵਾਰ 7-6 ਵਜੇ, ਉਦੋਂ ਜਾ ਕੇ ਦੇਖਣਾ ਵੀ ਕੁਛ ਨਹੀਂ ਛਕਿਆ, ਉੱਦਾਂ ਹੀ ਬਸ ਸਮਾਧੀ 'ਚ ਲੀਨ ਹੈ, ਐਸਾ ਸੀਗਾ ਉਹਨਾਂ ਦਾ। ਅਤੇ ਉਹ ਆਪਣਾ ਵੱਖਰਾ ਹੀ ਰਹਿੰਦੇ ਸੀ, ਉਹਨਾਂ ਇੱਦਾਂ ਨਹੀਂ ਸੀ ਹੁੰਦਾ ਉਹ ਵੀ ਕਿਸੇ ਆਪਣਾ ਪ੍ਰੇਮੀ ਦੇ ਨਾਲ ਸੌਂਗੇ ਜਾਂ ਕੋਈ ਉਹਨਾਂ ਦੇ ਨਾਲ, ਇੱਦਾਂ ਨਹੀਂ ਸੀ। ਸੁਦਾਗਰ ਸਿੰਘ ਹੋਣਾ ਦੀ ਜਦੋਂ ਉੱਥੇ 75 ਦੇ ਵਿੱਚ ਲਾਸਟ ਦਾ ਸਮਾਂ ਉਹ, ਹੈ ਨਾ, ਗੱਲ ਕੁਛ ਅਨੋਖੀਆਂ ਗੱਲਾਂ ਨੇ। ਪਹਿਲੀ ਵਾਰ ਗਏ ਮੁੰਡਿਆ ਰਾੜਾ ਸਾਹਿਬ, ਦੂਜੀ ਵਾਰ ਜਦੋਂ ਆਉਣ ਲੱਗੇ ਨਾ ਰਾੜਾ ਸਾਹਿਬ ਤੋਂ ਇੰਗਲੈਂਡ ਨੂੰ, ਸੰਤ ਕਿਸ਼ਨ ਸਿੰਘ ਜੀ ਜਿਹੜੇ ਛੋਟੇ ਸੀ ਉਹ ਕਹਿੰਦੇ ਨਾ ਜਾਓ। ਇੱਥੇ ਮੈਂ ਇੱਕ ਹੋਰ ਵੀ ਪੁੱਛਣਾ ਚਾਹੁੰਦਾ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਸੰਤਾਂ ਨੇ ਰੇਰੂ ਸਾਹਿਬ ਵਾਲੇ ਨੇ ਕਿਹਾ ਸੀ ਵੀ ਸੰਤ ਕਿਸ਼ਨ ਸਿੰਘ ਮਹਾਰਾਜ ਨੂੰ ਵੀ ਤੁਸੀਂ ਉਹਨਾਂ ਦੇ ਨਾਲ ਰਹਿਣਾ। ਜਿੰਨੀਆਂ ਵੀ ਤੁਸੀਂ ਹੁਣ ਮਹਾਰਾਜ ਦਾ ਸਫ਼ਰ ਸੁਣਾਇਆ, ਉਹਦੇ 'ਚ ਸੰਤ ਕਿਸ਼ਨ ਸਿੰਘ ਨਾਲ ਇੰਗਲੈਂਡ ਅਫਰੀਕਾ ਦਾ ਨਹੀਂ ਨਾਲ ਹੈਗਾ, ਬਾਕੀ ਸਾਰਾ ਨਾਲ ਹੈ ਜੀ। ਕਿਉਂਕਿ ਉਹ ਪਿੱਛੇ ਸਾਂਭਦੇ ਸੀਗੇ ਰਾੜਾ ਸਾਹਿਬ। ਸੰਤ ਮਹਾਰਾਜ ਈਸ਼ਰ ਸਿੰਘ ਤੋਂ ਬਾਅਦ ਫਿਰ ਉਹ ਜਾਣ ਲੱਗੇ ਸੰਤ ਕਿਸ਼ਨ ਸਿੰਘ ਜੀ ਹੁਣ। ਅਤੇ ਉਹ ਕਹਿੰਦੇ ਨਾ ਜਾਓ ਜੀ, ਹੋਰ ਕੋਈ ਕਿਸੇ ਦੀ ਤਾਕਤ ਨਹੀਂ ਸੀ ਸੰਤ ਈਸ਼ਰ ਸਿੰਘ ਜੀ ਦੇ ਸਾਹਮਣੇ ਕੋਈ ਗੱਲ ਕਰ ਜਾਂਦਾ। ਸੰਤ ਕਿਸ਼ਨ ਸਿੰਘ ਜੀ ਕਈ ਵਾਰੀ ਕੁਛ ਕਹਿ ਵੀ ਜਾਂਦੇ ਸੀ, ਡੇਰੇ 'ਚੋਂ ਕਿਸੇ ਨੂੰ ਕੱਢਣਾ, ਕਿਸੇ ਨੂੰ ਰੱਖਣਾ, ਕਿੱਥੇ ਕਮਰਾ ਬਣਨਾ, ਕਿੱਥੇ ਢਾਣਾ, ਕੀ ਕਰਾ। ਸੰਤ ਕਿਸ਼ਨ ਸਿੰਘ ਉਹਨਾਂ ਦਾ ਕੰਮ ਸੀ, ਵੱਡਿਆਂ ਨੂੰ ਕੋਈ ਲੈਣਾ ਦੇਣਾ ਨਹੀਂ ਮਹਾਰਾਜ ਕੋਈ, ਉਹ ਉਹ ਨਿਰੇਪ ਸੀਗੇ, ਉਹਨਾਂ ਨੂੰ ਕੁਛ ਨਹੀਂ ਲੈਣਾ ਦੇਣਾ। ਅਤੇ ਉਹ ਸੰਤ ਕਿਸ਼ਨ ਸਿੰਘ ਉਹਨੇ ਕਹਿਣ ਲੱਗੇ, ਕਹਿੰਦੇ ਵੀ ਤੁਸੀਂ ਨਾ ਜਾਓ। ਜਦੋਂ ਉਹਨਾਂ ਨੇ ਕਿਹਾ ਤਾਂ ਉਹਨਾਂ ਵੱਲ ਕੁਛ ਸਮਾਂ ਚੁੱਪ ਕਰਕੇ ਗੰਭੀਰ ਹੋ ਕੇ, ਅਤੇ ਫਿਰ ਕਹਿਣ ਲੱਗੇ, ਕਹਿੰਦੇ ਚਲੋ ਇਸ ਵਾਰੀ ਜਾ ਆਣ ਦਿਓ, ਮੁੜ ਕੇ ਨਹੀਂ ਜਾਵਾਂਗੇ, ਇੱਕ ਵਾਰ ਜਾਵਾਂਗੇ, ਹੁਣ ਮੁੜ ਕੇ ਤੁਹਾਨੂੰ ਕਹਿਣ ਦਾ ਮੌਕਾ ਨਹੀਂ ਦਿੰਦੇ ਵੀ ਹੁਣ ਨਾ ਜਾਓ, ਫਿਰ ਜਾਣਾ ਨਹੀਂ ਅਸੀਂ UK। ਇਹ ਮਿਲਣੀ ਸੀ ਉਹਨਾਂ ਦੀ ਲਾਸਟ, ਮਿਲਣੀ ਸੀ ਸੰਤ ਈਸ਼ਰ ਸਿੰਘ, ਸੰਤ ਕਿਸ਼ਨ ਸਿੰਘ ਜੀ ਮਹਾਰਾਜ ਨਾਲ ਇਹ ਬਚਨ। ਅਤੇ ਫਿਰ ਉੱਥੋਂ ਚਲੇ ਗਏ, ਆ ਗਏ UK ਆਏ ਆ, ਫਿਰ ਉਹ ਸਾਰਾ ਕੁਝ ਸੰਗਤਾਂ ਨੇ ਸਤਿਕਾਰ ਕੀਤਾ। ਉੱਥੇ ਦੀਵਾਨ ਸੀ ਮਹਾਂਪੁਰਸ਼ਾਂ ਦੇ, ਇੱਕ ਚਿੱਠੀ ਵੀ ਆ ਸੰਤ ਈਸ਼ਰ ਸਿੰਘ ਜੀ ਦੀ, ਸੰਤ ਭਗਵਾਨ ਸਿੰਘ ਜੀ ਬੇਗੋਵਾਲ ਵਾਲਿਆਂ ਨੂੰ, ਮੈਂ ਤੁਹਾਨੂੰ ਭੇਜੂੰਗਾ, ਮੈਂ ਤੁਹਾਨੂੰ ਉਹ ਮੈਂ ਜ਼ਰੂਰ ਚਾਹੁੰਦਾ ਪੜ੍ਹ ਕੇ ਸੁਣਾਵਾਂ ਮੈਂ ਤੁਹਾਨੂੰ ਜੀ ਜ਼ਰੂਰ, ਉਹ ਬਹੁਤ ਖਾਸ ਹੈ, ਤੁਹਾਨੂੰ ਪਤਾ ਲੱਗੂਗਾ ਵੀ ਕੀ ਉਹਨਾਂ ਦੇ ਅੰਦਰ ਕੀ ਚੱਲਦਾ ਸੀਗਾ, ਵੀ ਉਹ ਕਿਵੇਂ ਜਾਣੀ ਜਾਣ ਮਹਾਂਪੁਰਸ਼ ਸੀ ਨਾ ਜੀ। ਉਹ ਜਿਹੜੀ ਚਿੱਠੀ ਹੈ, ਉਹ ਚਿੱਠੀ ਵਿੱਚ ਉਹਨਾਂ ਨੇ ਡਾਇਰੈਕਟ ਪਹਿਲਾਂ ਹੀ ਦੱਸਤਾ ਸੀ ਸੰਤ ਭਗਵਾਨ ਸਿੰਘ ਜੀ ਉਹਨਾਂ ਨੂੰ ਜਿਹੜੀ ਲਿਖੀ ਸੀ ਵੀ ਅਸੀਂ ਚਲੇ ਜਾਣਾ ਸ਼੍ਰੀ ਛੱਡ ਕੇ,
ਉਹ ਕਿੱਥੋਂ ਲਿਖੀ ਸੀ ਮਹਾਰਾਜ ਨੇ? ਇੰਗਲੈਂਡ ਤੋਂ ਲਿਖੀ ਸੀ। ਇੰਗਲੈਂਡ ਜਾਣ ਤੋਂ ਬਾਦ ਸੰਤ ਭਗਵਾਨ ਸਿੰਘ ਉਹਨਾਂ ਨੂੰ ਚਿੱਠੀ, ਹਾਂ ਉਹਨਾਂ ਨੂੰ ਬੁਲਾਇਆ ਸੀ ਇੰਡੀਆ ਤੋਂ। ਮੈਂ ਤੁਹਾਨੂੰ ਭੇਜੂਗਾ, ਆਹ ਦੇਖੋ ਇਹ ਚਿੱਠੀ ਹੈਗੀ ਹੈ, ਲੰਡਨ ਤੋਂ ਭੇਜੀ ਹੈ ਮਹਾਰਾਜ ਨੇ 5/7/75 ਦੀ। ਲਿਖਿਆ ਕੀ ਹੈ? ਇੱਕ ਓਅੰਕਾਰ ਸਤਿਗੁਰ ਪ੍ਰਸਾਦ ਪ੍ਰੀਤਵਾਨ ਭਗਵਾਨ ਜੀ, ਉਹਨਾਂ ਦੀ ਲਿਖਤ ਹੈ ਇਹ ਮਹਾਰਾਜ ਜੀ ਦੀ, ਵੱਡਿਆਂ ਦੀ। ਹਾਂ ਹਾਂਜੀ ਬਿਲਕੁਲ, ਆਹ ਦੇਖੋ ਉਹਨਾਂ ਦੀ ਲਿਖਾਈ ਮੋਤੀਆਂ ਵਰਗੀ, ਬਹੁਤ ਇੰਗਲਿਸ਼ ਬਹੁਤ ਸੋਹਣੀ ਬੋਲਦੇ ਸੀ ਵੱਡੇ ਮਹਾਰਾਜ, ਬਹੁਤ ਕਮਾਲ ਸੀ। ਗੁਰੂ ਭਲਾ ਕਰੇ, ਪੱਤਰਕਾਪ ਦੀ ਕੱਲ੍ਹ ਮਿਲੀ, ਪੜ੍ਹ ਕੇ ਅੱਛੀ ਤਰ੍ਹਾਂ ਸਮਝ ਲਿਆ ਹੈ। ਜੇਕਰ ਤੁਹਾਡਾ ਆਉਣ ਦਾ ਪ੍ਰਬੰਧ ਜਾਣੀ ਪਾਸਪੋਰਟ ਵਗੈਰਾ ਬਣ ਗਏ ਹਨ ਜਾਂ ਤਿਆਰ ਹਨ, ਤਾਂ ਤੁਸੀਂ ਕੁਝ ਦੇਰ ਵਾਸਤੇ ਆ ਸਕਦੇ ਹੋ। ਰਹਿਸ਼ ਤੁਹਾਡੀ ਬਲਵੰਤ ਸਿੰਘ ਉਹਨਾਂ ਵੱਲ ਹੋ ਜਾਵੇਗੀ। ਇੰਦਰਜੀਤ ਸਿੰਘ ਦੇ ਪਿਤਾ ਦਾ ਨਾਂ ਸੀ ਬਲਵੰਤ ਸਿੰਘ, ਕਿਉਂਕਿ ਰਾਹਦਾਰੀ ਇਹਨਾਂ ਵੱਲੋਂ ਹੀ ਆਵੇਗੀ। ਅਸੀਂ ਲੰਡਨ ਵਿੱਚ ਇੱਕ ਮਹੀਨਾ ਹੋਰ ਹਾਂ, ਫਿਰ ਬਰਮਿੰਘਮ ਨੋਟਿੰਗਮ ਆਈਲੈਂਡ ਦੇ ਸ਼ਹਿਰਾਂ ਵੱਲ ਨੂੰ ਜਾਣਾ ਹੋਵੇਗਾ। ਸ਼ਾਇਦ 3-2.5 ਮਹੀਨੇ ਉੱਧਰ ਲੰਘ ਜਾਣਗੇ, ਵਾਪਸੀ ਸ਼ਾਇਦ ਗੁਰਪੁਰਬ ਤੱਕ ਹੋਵੇ ਉਹ ਸ਼ਹਿਰਾਂ 'ਚੋਂ। ਹਾਂ, ਅਤੇ ਸਿਹਤ ਪਿਛਲੇ ਸਾਲ ਨਾਲੋਂ ਢਿੱਲੀ ਹੈ। ਹੁਣ ਅਗਲੀ ਗੱਲ ਸੁਣੋ ਜੀ, ਸ਼ਾਇਦ ਕੀਰਤਨ ਦਾ ਆਖਰੀ ਸਾਲ ਹੋਵੇ, ਸ਼ਾਇਦ ਕੀਰਤਨ ਦਾ ਆਖਰੀ ਸਾਲ ਹੋਵੇ, ਕਿਉਂਕਿ ਗਲਾ ਠੀਕ ਨਹੀਂ ਚੱਲਦਾ। ਗਲਾ ਠੀਕ ਨਹੀਂ ਚੱਲਦਾ, ਸਬੱਬ ਖੁਸ਼ਕੀ ਜ਼ਿਆਦਾ, ਖੁਰਾਕ ਮਾਫ ਨਹੀਂ, ਖੁਸ਼ਕੀ ਜ਼ਿਆਦਾ, ਖੁਰਾਕ ਮਾਫ ਨਹੀਂ ਹੈ, ਮਾਫ ਨਹੀਂ, ਕਿਉਂਕਿ ਥੋੜ੍ਹੀ ਸ਼ੂਗਰ ਦੀ ਪ੍ਰੋਬਲਮ ਉਹਨਾਂ, ਕਿਸੇ ਪ੍ਰੇਮੀ ਦੀ ਉਹ ਇੱਦਾਂ ਉਹ ਆਪਣੇ ਸਰੀਰ ਉੱਤੇ ਨਾ ਕੋਈ ਇੱਦਾਂ ਹੈਗਾ ਕਾਫੀ, ਉਹ ਜ਼ਿਆਦਾ ਖੁਰਾਕ ਮਾਫ ਨਹੀਂ ਆ ਸਕਦੀ ਸ਼ੂਗਰ ਕਰਕੇ ਔਰ ਪੇਟ ਦੀ ਖਰਾਬੀ ਕਰਕੇ, ਔਰ ਗੁਰਦਿਆਂ ਵਿੱਚ ਨੁਕਸ ਹੋ ਜਾਂਦਾ ਹੈ। ਦੇਖੋ ਕਿੰਨੇ ਸਰੀਰ ਦੇ ਉੱਤੇ ਕਿੰਨੇ ਤਕਲੀਫਾਂ ਵੀ ਚੱਲਦੇ ਸੀ, ਪਰ ਸੇਵਾ ਨਹੀਂ ਛੱਡੀ। ਫਿਰ ਸੁਣੋ, ਇਸ ਵਾਸਤੇ ਇਸ ਤੋਂ ਵੱਧ ਨਹੀਂ ਖਾ ਸਕਦਾ। ਫਿਰ ਅਗਲੀ ਗੱਲ ਲਿਖੀ, ਕਹਿੰਦੇ ਖੇਲ ਸਾਰੀ ਹੁਕਮ ਵਿੱਚ ਹੀ ਹੈ, ਵੀ ਐਂ ਨਹੀਂ ਵੀ ਬਿਮਾਰੀਆਂ ਮੈਨੂੰ ਲੱਗ ਗਈਆਂ ਜਾਂ ਮੈਂ ਇਹਨਾਂ ਦੇ ਅੰਡਰ ਚੱਲ ਰਿਹਾ, ਹੁਕਮ 'ਚ ਹੈ। 50-55 ਸਾਲ ਮਹਾਰਾਜ ਜੀ ਨੇ ਕੀਰਤਨ ਕਰਵਾ ਲਿਆ, ਬਹੁਤ ਹੈ, ਹੁਣ ਹੱਦ ਪ੍ਰਤੀਤ ਹੁੰਦੀ ਹੈ, ਹੁਣ ਅੰਤ ਹੈ ਬਸ। ਸ਼ੁਭ ਚਿੰਤਕ ਈਸ਼ਰ ਸਿੰਘ ਰਾੜੇ ਵਾਲਾ। ਇਹ ਇਹ ਤੁਸੀਂ ਤੁਸੀਂ ਦੱਸੋ ਸਾਨੂੰ, ਮੈਨੂੰ ਪਤਾ ਵੀ ਲੈ ਵੀ ਹੁਣ ਬਹੁਤ ਟਾਈਮ ਹੋ ਗਿਆ, ਹੁਣ ਹੱਦ ਪ੍ਰਤੀਤ ਹੁੰਦੀ, ਆਖਰੀ ਸਾਲ ਹੋਊਗਾ ਮੇਰਾ, ਆਖਰੀ ਦਿਨ ਹੁਣ ਕੀ। ਫਿਰ ਉਹ ਵੀ ਆ ਗਏ ਸੀ ਹੈ ਨਾ ਉਹਨਾਂ ਦੀ ਚਿੱਠੀ ਦੇ ਉੱਤੇ, ਫਿਰ UK ਆ ਗਏ ਮਹਾਂਪੁਰਸ਼ ਉਹਨਾਂ ਦੇ ਨਾਲ, ਜਿੱਥੇ ਜਿੱਥੇ ਦੀਵਾਨ ਸੀ ਨਾਲ ਨਾਲ ਰਹੇ। ਉਹ ਫੋਟੋਆਂ ਵੀ ਦੇਖੀਆਂ ਜਦੋਂ ਮਹਾਰਾਜ ਜੀ ਦਾ ਅੰਤ ਸਮਾਂ ਸਰੀਰ ਛੱਡਿਆ, ਮਹਾਰਾਜ ਨੇ ਉਹ ਨਾਲ ਉਹ ਬੈਠੇ ਸੀ। ਅਤੇ ਫਿਰ ਉਹ ਉੱਥੇ ਇੱਕ ਦੀਵਾਨ ਸੀ ਉੱਥੇ ਨਾ ਬੁੱਲ ਬ੍ਰਹਮਟਨ ਦੇ ਵਿੱਚ, ਹੁਣ ਤਾਂ ਗੁਰਦੁਆਰਾ ਬਣ ਗਿਆ ਈਸ਼ਰ ਦਰਬਾਰ, ਨਾਨਕਸਰ ਵਾਲੇ ਮਹਾਂਪੁਰਸ਼ਾਂ ਨੇ ਬਣਾਇਆ ਹੋਇਆ। ਉਸ ਵੇਲੇ ਉੱਥੇ ਗੁਰਦੁਆਰਾ ਨਹੀਂ ਸੀ ਹੁੰਦਾ, ਉੱਥੇ ਕਲੱਬ ਜਿਹਾ ਹੁੰਦਾ ਸੀ, ਇੱਕ ਖੇਡਾਂ ਖੁਡਾਂ ਦਾ ਹੁੰਦਾ ਸੀ।
ਉੱਥੇ ਹਾਲ ਸੀ, ਉੱਥੇ ਦੀਵਾਨ ਲਾਏ ਮਹਾਂਪੁਰਸ਼ਾਂ ਦਾ, ਆਖਰੀ ਦੀਵਾਨ ਉੱਥੇ ਸੀ। ਐਤਕੀ ਮੈਂ ਜਦੋਂ ਗਿਆ ਸੀ ਮੈਂ ਉੱਥੇ ਕਥਾ ਕੀਤੀ ਸੀ ਮਹਾਂਪੁਰਸ਼ਾਂ ਦੇ ਜੀਵਨ 'ਤੇ ਆਖਰੀ ਬਰਸੀ 'ਤੇ, ਅਤੇ ਆਖਰੀ ਦੀਵਾਨ ਉੱਥੇ ਸੀਗਾ। ਅਤੇ ਉਹ ਵੀ ਹੈਰਾਨੀ ਦੀ ਗੱਲਬਾਤ, ਉੱਥੇ ਜਿਹੜੇ ਆਖਰੀ ਦੀਵਾਨ 'ਚ ਉਹਨਾਂ ਨੇ ਬਚਨ ਕੀਤੇ, ਉਹਨਾਂ ਨੇ ਆਖਿਆ ਆਮ ਹਮੇਸ਼ਾ ਹੋ ਦੀਵਾਨ ਦੇ ਵਿੱਚ ਕੀਰਤਨ ਕਰਦੇ ਹਾਂ, ਗੁਰੂ ਸਤੋਤਰ ਪੜ੍ਹਦੇ ਸੀ, ਫਤਿਹ ਨਹੀਂ ਸੀ ਬੁਲਾਉਂਦੇ ਕਦੇ ਵੀ ਲਾਸਟ 'ਤੇ, ਔਰ ਇਹ ਦੱਸ ਦਿੰਦੇ ਸੀ ਵੀ ਅਗਲਾ ਪ੍ਰੋਗਰਾਮ ਇਹ ਹੈ, ਕੱਲ੍ਹ ਨੂੰ ਦੀਵਾਨ ਫਲਾਣੀ ਜਗ੍ਹਾ ਹੋਊਗਾ ਉਹ ਉੱਥੇ ਹੋਊਗਾ। ਪਰ ਇਸ ਵਾਰ ਜਿਹੜਾ ਆਖਰੀ ਦੀਵਾਨ ਸੀ ਉਹਨਾਂ ਨੇ ਕੀ ਕੀਤਾ, ਪੂਰਾ ਕੀਰਤਨ ਕੀਤਾ, ਬਰਾਗਮਈ ਧਾਰਨਾ ਪੜ੍ਹੀਆਂ। ਹੁਣ ਹੋਣਗੇ ਸਬੱਬੀ ਮੇਲੇ ਨਦੀਆਂ ਤੋਂ ਨੀਰ ਵਿਛੜੇ, ਇੱਦਾਂ ਦੇ ਪ੍ਰੇਮ ਭਰੇ, ਸਭ ਨੂੰ ਨਾਮ ਨਾਲ ਬਾਣੀ ਨਾਲ ਜੋੜਿਆ, ਔਰ ਆਖਰ 'ਚ ਉਹਨਾਂ ਨੇ ਬਚਨ ਕੀਤਾ, ਕਹਿੰਦੇ ਹੁਣ ਅਗਲਾ ਪ੍ਰੋਗਰਾਮ ਹੈ ਜਿਹੜਾ, ਆਪ ਨਹੀਂ ਦੱਸਿਆ ਵੀ ਕੱਲ੍ਹ ਨੂੰ ਸਾਡਾ ਉੱਥੇ ਦੀਵਾਨ ਹੈ, ਅਗਲਾ ਪ੍ਰੋਗਰਾਮ ਆਪ ਜੀ ਨੂੰ ਸਟੇਜ ਸੈਕਟਰੀ ਉਹ ਦੱਸਣਗੇ। ਅੱਗੇ ਪਹਿਲਾਂ ਆਪ ਦੱਸਦੇ ਸੀ, ਪਹਿਲਾਂ ਦੱਸ ਦਿੰਦੇ ਸੀ ਵੀ ਅਗਲਾ ਪ੍ਰੋਗਰਾਮ ਸਟੇਜ ਸੈਕਟਰੀ ਉਹ ਦੱਸਣਗੇ ਆਪ ਜੀ ਨੂੰ ਕੀ ਹੋਏਗਾ। ਅਤੇ ਇਹ ਵੀ ਆ ਵੀ ਜਦੋਂ ਜਾਣ ਤੋਂ ਪਹਿਲਾਂ ਨਾ ਸੇਵਾਦਾਰਾਂ ਨੂੰ ਪੁੱਛਣ ਲੱਗ ਗਏ ਇੱਕ ਦਿਨ ਦੋ ਦਿਨ ਪਹਿਲਾਂ ਵੀ ਜੇ ਇੱਥੇ ਸਰੀਰ ਛੱਡ ਜਾਵੇ ਅਤੇ ਵੀ ਇੱਥੋਂ ਜਾਣ ਦਾ ਕੀ ਪ੍ਰਬੰਧ ਹੁੰਦਾ, ਕਿਵੇਂ ਹੁੰਦਾ, ਸਰੀਰ ਇੱਥੇ ਰਹਿ ਜੇ ਤਾਂ ਆਪਣੇ ਦੇਸ਼ ਇੰਡੀਆ ਕਿਵੇਂ ਜਾ ਸਕਦਾ, ਇਹ ਪੁੱਛਦੇ ਸੀਗੇ। ਪਹਿਲਾਂ ਦੱਸ ਕੇ ਗਏ ਸੀ ਵੀ ਸਾਡਾ ਸਰੀਰ ਹੋਊਗਾ, ਸਾਡੇ ਸਰੀਰ ਨੂੰ ਜਾਣ ਤੋਂ ਜਦੋਂ ਅਸੀਂ ਇੱਥੋਂ ਲੈ ਕੇ ਜਾਣਾ, ਜੇ ਸਾਨੂੰ ਇੱਦਾਂ ਕੁਝ ਹੋ ਗਿਆ ਤਾਂ ਚਰਨਜੀਤ ਸਿੰਘ ਕੋਕਾ ਕੋਲ ਵਾਲਿਆਂ ਨੂੰ ਡਿਊਟੀ ਲਾ ਦਿਓ, ਉਹਨਾਂ ਨੂੰ ਦੱਸ ਦਿਓ, ਉਹ ਕਰ ਲੈਣਗੇ ਪ੍ਰਬੰਧ। ਸੇਵਾਦਾਰ ਕਹਿੰਦੇ ਮਹਾਰਾਜ ਇੱਦਾਂ ਕਿਉਂ ਕਹਿੰਦੇ ਤੁਸੀਂ, ਉਹ ਕਹਿੰਦੇ ਵੈਸੇ ਵੀ ਜੇ ਇੱਦਾਂ ਹੋ ਜਾਏ ਤਾਂ, ਜੇ ਇੱਦਾਂ ਹੋਵੇ ਤਾਂ ਵੈਸੇ ਪੁੱਛਦਾ ਮੈਂ ਵੀ ਫਿਰ ਕਿਵੇਂ ਹੋ ਸਕਦਾ, ਕਿਵੇਂ ਜਾ ਸਕਦਾ। ਬਸ ਉਹ ਰਾਤ ਫਿਰ ਫਤਿਹ ਬੁਲਾ ਤੀ, ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਫਤਿਹ ਬੁਲਾ ਕੇ ਅਤੇ ਆਪ ਜੀ ਫਿਰ ਚਲੇ ਗਏ, ਸੰਗਤਾਂ ਨੇ ਦਰਸ਼ਨ ਕੀਤੇ ਅਤੇ ਰਾਤ ਨੂੰ ਫਿਰ ਨਿਯਮ ਅਨੁਸਾਰ ਆਪਣਾ ਰੋਜ਼ ਦੀ ਤਰ੍ਹਾਂ ਉੱਥੇ ਕਮਰਾ ਉਹਨਾਂ ਦਾ ਮੈਂ ਦਰਸ਼ਨ ਕੀਤੇ ਹੈ, ਕਮਰੇ ਵਿੱਚ ਬੈਠੇ ਅਤੇ ਬਸ ਸਵੇਰ ਨੂੰ ਜਦੋਂ ਦੇਖਿਆ ਸੇਵਾਦਾਰਾਂ ਨੇ, ਬਸ ਮਹਾਰਾਜ ਜੀ ਹੈ ਨਹੀਂ ਸੀ ਸਰੀਰ 'ਚ। ਹਾਂ ਉਹੀ ਰਾਤ ਨੂੰ ਜੋ ਪਾ ਕੇ ਰੱਖਦੇ ਸੀ, ਥੋੜ੍ਹਾ ਝੱਗੀ ਜਿਹੀ ਪਾ ਕੇ ਰੱਖਦੇ ਸੀ, ਐਨ ਤਿਆਰ ਬਰਤਿਆਰ ਹੋ ਕੇ ਨਾ, ਦਸਤਾਰ ਸਜਾ ਕੇ ਜਿਵੇਂ ਐਨ ਪੂਰਾ ਕੋਈ ਵਿਆਹ 'ਚ ਨਹੀਂ ਜਾਂਦਾ ਹੁੰਦਾ, ਐਨ ਤਿਆਰ ਹੋ ਕੇ ਦਸਤਾਰ ਬੰਨ ਕੇ ਅਤੇ ਪੂਰੇ ਐਨ ਸਹੀ ਤਰੀਕੇ ਮਹਾਰਾਜ ਜੀ ਗਏ ਅਤੇ ਇੱਦਾਂ ਹੀ ਫਿਰ ਚੌਂਕੜੇ ਦੇ ਵਿੱਚ ਸਰੀਰ ਛੱਡਿਆ ਉਹਨਾਂ ਨੇ। ਫਿਰ ਡਾਕਟਰ ਨੂੰ ਬੁਲਾਇਆ ਗਿਆ, ਉਹਨੇ ਨਬ ਚੈੱਕ ਕੀਤੀ, ਉਹ ਕਹਿੰਦਾ ਵੀ ਨਬ ਜਿੱਤੇ ਧੜਕਦੀ ਨਹੀਂ ਪਰ ਸਰੀਰ ਗਰਮ ਪਿਆ ਇਹਨਾਂ ਦਾ, ਇਉਂ ਲੱਗਦਾ ਜਿਵੇਂ ਕਿ ਜਿਉਂਦਾ ਹੋਵੇ ਸਰੀਰ 'ਚ ਪਰ ਉੱਦਾਂ ਹੈ ਨਹੀਂ ਸਰੀਰ 'ਚ। ਫਿਰ ਬਸ ਫਿਰ ਤਾਰਾਂ ਭਿੜ ਗਈਆਂ ਸਾਰੇ ਕਿਤੇ, ਖਬਰਾਂ ਫੈਲ ਗਈਆਂ ਮਹਾਂਪੁਰਸ਼ਾਂ ਦੀਆਂ, ਅਤੇ ਫਿਰ ਪ੍ਰਬੰਧ ਕੀਤਾ ਗਿਆ ਉੱਦਾਂ ਹੀ ਜਿਵੇਂ ਕਹਿ ਕੇ ਗਏ ਸੀ, ਉਹ ਦਿਲਾਂ ਦੇ ਜਾਨੀ ਪਿਆਰੇ ਦਾ ਵਿਛੋੜਾ ਬੜਾ ਅਸਹਿ ਸੀ ਸੰਗਤ ਵਾਸਤੇ। ਕਈ ਘੰਟੇ ਜਿਹੜੀ ਸੰਤਾਂ ਦੇ ਸਰੀਰ ਨੂੰ ਜਦੋਂ ਜਹਾਜ਼ ਵਿੱਚ ਲੈ ਕੇ ਆਉਣ ਤੱਕ ਲੱਗ ਗਏ, ਸੰਗਤਾਂ ਨੇ ਦਰਸ਼ਨ ਕੀਤੇ, ਫਿਰ ਰਾੜਾ ਸਾਹਿਬ ਲਿਆਂਦਾ ਗਿਆ, ਫਿਰ ਰਾੜਾ ਸਾਹਿਬ ਤੋਂ ਜਲ ਪ੍ਰਵਾਹ, ਪਹਿਲਾਂ ਹੀ ਕਹਿ ਗਏ ਸੀ ਵੀ ਸਾਡੇ ਸਰੀਰ ਨੂੰ ਸੰਸਕਾਰ ਨਹੀਂ ਕਰਨਾ, ਜਲ ਪ੍ਰਵਾਹ ਕਰਨਾ ਬਪੌਰ ਸਾਹਿਬ,
ਜਿੱਥੇ ਗੁਰੂ ਕਲਗੀਧਰ ਮਹਾਰਾਜ ਨੇ ਚੌਪੀ ਸਾਹਿਬ ਉਚਾਰੀ ਨਾ, ਨੰਗਲ ਡੈਮ ਦੇ ਲਾਗੇ ਆ ਸਥਾਨ, ਉੱਥੇ ਫਿਰ ਜਲ ਪ੍ਰਵਾਹ ਕੀਤਾ ਉਹਨਾਂ ਦਾ ਸਰੀਰ। ਕੋਈ ਬਹੁਤ ਸਖਤ ਆ, ਇੰਨਾ ਤਾਂ ਕਦੇ ਨਹੀਂ ਇਕੱਠ ਦੇਖਿਆ ਜਿਹਨਾਂ ਨੇ ਦੇਖਿਆ। ਉਹ ਸੰਤ ਦੱਸਦੇ ਸੀ, ਸੰਤ ਈਸ਼ਰ ਸਿੰਘ, ਸੰਤ ਬਾਬਾ ਹਰੀ ਸਿੰਘ ਕਹਿੰਦੇ ਮੈਂ ਨਾ ਮੈਂ ਉਸ ਇਕੱਠ 'ਚ ਸੀਗਾ। ਕਹਿੰਦੇ ਕਈ ਘੰਟੇ ਕੋਈ ਮੁੱਖ ਮੰਤਰੀ ਵੀ ਕੋਈ ਹੋਰ ਵੀ ਬੰਦੇ ਚੜ੍ਹਾਈ ਕੀਤੀ ਆ, ਵੀ ਕਦੇ ਨਹੀਂ ਇੰਨਾ ਇਕੱਠ ਦੇਖਿਆ ਰਾੜਾ ਸਾਹਿਬ ਤੋਂ ਉੱਥੇ ਤੱਕ ਆਉਂਦਿਆਂ ਆਉਂਦਿਆਂ। ਫਿਰ ਇੱਦਾਂ ਜਲ ਪ੍ਰਵਾਹ ਕੀਤਾ 1975 ਦੇ ਵਿੱਚ, ਇੱਦਾਂ ਫਿਰ ਉਹ ਚਲੇ ਗਏ ਮਹਾਂਪੁਰਸ਼। ਇਹ ਉਹਨਾਂ ਦੀ ਕਹਿ ਲਓ ਕਿ ਬਹੁਤ ਛੋਟ ਜਿਹੀ ਜੀਵਨ ਯਾਤਰਾ। ਹੋਰ ਵੀ ਬੜੀਆਂ ਸਾਰੀਆਂ ਗੱਲਾਂ ਮੇਰੇ ਵੀ ਯਾਦ ਆਈ ਜਾਂਦੀਆਂ ਨੇ, ਤੁਹਾਨੂੰ ਵੀ ਆਉਣਗੀਆਂ, ਆਪਾਂ ਆਉਣ ਵਾਲੇ ਦਿਨਾਂ 'ਚ ਕਰਦੇ ਰਹਾਂਗੇ। ਹੋਰ ਤੁਸੀਂ ਕੋਈ ਬਚਨ ਕਰਨਾ ਹੋ? ਫਿਰ ਉਹਨਾਂ ਦੇ ਸੱਚਖੰਡ ਜਾਣ ਤੋਂ ਬਾਅਦ, ਜਲ ਪ੍ਰਵਾਹ ਤੋਂ ਬਾਅਦ, ਫਿਰ ਉਹ ਸਾਰੀ ਜ਼ਿੰਮੇਵਾਰੀ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਜਿਹੜੀ ਜ਼ਿੰਮੇਵਾਰੀ ਸੀ ਸੰਤ ਕਿਸ਼ਨ ਸਿੰਘ ਜੀ ਹੈਗੀ ਸੀ ਜੀ, ਉਹੀ ਫਿਰ ਉਸੇ ਤਰੀਕੇ ਉਹਨੂੰ ਅੱਗੇ ਚਲਾਉਂਦੇ ਰਹੇ ਰਾੜਾ ਸਾਹਿਬ ਦੇ ਸਥਾਨ ਨੂੰ। ਹਨ ਉਦੋਂ ਸੰਤ ਕਿਸ਼ਨ ਸਿੰਘ ਜੀ ਫਿਰ ਜਦੋਂ ਸੱਚਖੰਡ ਚਲੇ ਗਏ, ਉਹਨਾਂ ਤੋਂ ਬਾਅਦ ਮੈਂ ਦਰਸ਼ਨ ਕੀਤੇ ਆ ਬਾਬਾ ਤੇਜਾ ਸਿੰਘ ਜੀ, ਮਹਾਂਪੁਰਸ਼ ਸਾਂਭਦੇ ਰਹੇ। ਉਦੋਂ ਬਾਅਦ ਫਿਰ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਹੋਣਾ, ਜਿਹੜੇ ਮੌਜੂਦਾ ਮੁਖੀ ਆ, ਉਹ ਵੀ ਬਹੁਤ ਵੱਡੇ ਬੰਦਗੀ ਵਾਲੇ ਵੀ ਆ, ਨਾਮ ਬਾਣੀ ਵਾਲੇ ਬੰਦਗੀ ਵਾਲੇ, ਔਰ ਨਾਲੋਂ ਨਾਲ ਵਿਦਵਾਨ ਬੜੇ ਆ, ਬਹੁਤ ਵੱਡੇ ਵਿਦਵਾਨ। ਐਸੇ ਇਹ ਚੱਲਿਆ ਇੱਦਾਂ ਹੀ, ਹੁਣ ਚੱਲ ਰਿਹਾ ਉੱਦਾਂ ਹੀ ਰਾੜਾ ਸਾਹਿਬ ਦਾ ਸਿਸਟਮ, ਉਹੀ ਰੂਹਾਨੀਅਤ ਆ, ਉਹੀ ਸਭ ਕੁਛ ਆ, ਕੁਛ ਨਹੀਂ ਬਦਲਿਆ। ਉੱਦਾਂ ਹੀ ਪ੍ਰੇਮੀ ਆ ਜਿਹੜੇ, ਉਹਨਾਂ ਦੇ ਪਿਆਰੇ ਉਹਨਾਂ ਨੂੰ ਉੱਦਾਂ ਹੀ ਪਿਆਰ ਕਰਦੇ ਆ ਰਾੜੇ ਸਾਹਿਬ ਵਾਲਿਆਂ ਨੂੰ। ਹੁਣ ਵੀ ਕਈ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਇੱਕ ਵਾਰ ਵੀ, ਅੱਜ ਵੀ ਉਹਨਾਂ ਦੇ ਦਿਲ 'ਚ ਵੱਸਦੇ ਆ। ਇੱਕ ਮੈਂ ਘਟਨਾ ਸੁਣਾ ਦੇਵਾਂ, ਇਹ ਜਿਹੜੀ ਇੱਕ ਇਹ ਮੈਂ ਤੁਹਾਨੂੰ ਦੱਸ ਰਿਹਾ ਘਟਨਾ, ਇਹ ਇੱਦਾਂ ਦੀ ਹੈ ਵੀ ਉਹਨਾਂ ਦੇ ਸਰੀਰਕ ਤੌਰ 'ਤੇ ਹੁੰਦਿਆਂ ਵੀ ਹੈ, ਉਹਨਾਂ ਦੇ ਸਰੀਰ ਜਾਣ ਤੋਂ ਬਾਅਦ ਨਾਲ ਵੀ ਸੰਬੰਧਿਤ ਹੈ। ਤੁਸੀਂ ਪਤਾ ਕਰ ਸਕਦੇ ਹੋ, ਰਾੜਾ ਸਾਹਿਬ ਦੇ ਲਾਗੇ ਇੱਕ ਪਿੰਡ ਪੈਂਦਾ ਪਹੀੜ, ਪਹੀੜ ਪਿੰਡ ਦਾ ਨਾਮ ਹੈ। ਉੱਥੇ ਦੇ ਸਰਦਾਰ ਟਹਿਲ ਸਿੰਘ ਹੋਏ ਆ ਸੰਤ ਈਸ਼ਰ ਸਿੰਘ ਜੀ, ਉਹਨਾਂ ਦੇ ਖੂਹ 'ਤੇ ਜਾਂਦੇ ਹੁੰਦੇ ਸੀ ਅਕਸਰ ਘੋੜੀ 'ਤੇ ਚੜ੍ਹਨਾ, ਉਹ ਰਾੜਾ ਸਾਹਿਬ ਦੇ ਨੇੜੇ ਸੀ, ਉੱਥੇ ਉਹਨਾਂ ਦੇ ਖੂਹ 'ਤੇ ਚਲੇ ਜਾਂਦੇ ਸੀ ਮਹਾਰਾਜ ਜੀ। ਅਤੇ ਜਦੋਂ ਖੂਹ 'ਤੇ ਜਾਣਾ ਨਾ, ਉਹਨਾਂ ਗੁਰਮੁਖਾਂ ਨੇ ਬੜੀ ਸੇਵਾ ਕਰਨੀ, ਬੜਾ ਪ੍ਰੇਮ ਕਰਨਾ ਮਹਾਂਪੁਰਸ਼ਾਂ ਨਾਲ, ਅਤੇ ਉਹਨਾਂ ਦੇ ਨਾ ਇੱਕ ਬੇਟਾ ਸੀਗਾ ਬਲਦੇਵ ਸਿੰਘ ਸੀ ਉਹਦਾ ਨਾਂ। ਬਲਦੇਵ ਸਿੰਘ ਨੂੰ ਨਾ ਜੀ ਕੋਈ ਪ੍ਰੋਬਲਮ ਆ ਗਈ ਦਿਮਾਗੀ, ਆਪਾਂ ਕਹਿ ਦਿੰਦੇ ਹਾਂ ਦੂਜੇ ਪਾਸੇ ਨਾਲ ਕਹਿ ਦਿੰਦੇ ਵੀ ਪਾਗਲ ਹੋ ਗਿਆ ਬੰਦਾ। ਉਹਨਾਂ ਨੇ ਬਹੁਤ ਇਲਾਜ ਕਰਾਇਆ ਬੜੀ ਥਾਂ, ਜਿੱਥੇ ਵੀ ਕਿਸੇ ਨੇ ਕਹਿਣਾ ਵੀ ਇਹਨੂੰ ਲੈ ਜਾਓ, ਉੱਥੇ ਉਹਨਾਂ ਨੇ ਇਲਾਜ ਕਰਾਉਣਾ, ਡਾਕਟਰਾਂ ਦੇ ਲੈ ਜਾਣਾ। ਉਹਨਾਂ ਦਾ ਪਰਿਵਾਰ ਹੁਣ ਪਟਿਆਲੇ ਜ਼ਿਲ੍ਹੇ 'ਚ ਪਾਤਲਾਂ ਸ਼ਹਿਰ ਹੈ, ਸਰਦਾਰ ਬਲਵੰਤ ਸਿੰਘ ਸਮਰਾ, ਹੁਣ ਉਹ ਤਾਂ ਹੈ ਨਹੀਂ, ਉਹਨਾਂ ਨੇ ਵੀ ਮੈਨੂੰ ਦੱਸੀ ਸੀ ਇਹ ਗੱਲ, ਮੇਰਾ ਉਹਨਾਂ ਨਾਲ ਬਹੁਤ ਪਿਆਰ ਸੀ। ਸਰਦਾਰ ਅਮਰਜੀਤ ਸਿੰਘ ਸਮਰਾ, ਜਸਪਾਲ ਸਿੰਘ ਸਮਰਾ ਅਤੇ ਸੁਰਿੰਦਰ ਸਿੰਘ ਸਮਰਾ, ਅੱਗੇ ਉਹਨਾਂ ਦੇ ਮਨਜੀਤ ਸਿੰਘ, ਇੱਦਾਂ ਕਾਫੀ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਤਾਂ ਮਾਤਾ ਦਾਨ ਕੌਰ ਹੋਣੀ, ਜਿਨ੍ਹਾਂ ਨੇ ਸੰਤ ਮਹਾਰਾਜ ਜੀ ਦੀ ਬਹੁਤ ਸੰਗਤ ਕੀਤੀ ਹੈ, ਪਿੱਛੇ 'ਚ ਭੋਗ ਪਿਆ ਮੈਂ ਗਿਆ ਸੀ, ਕਥਾ ਕੀਤੀ ਸੀ, ਅਤੇ ਉਹ ਉਹਨਾਂ ਨੇ ਮੈਨੂੰ ਦੱਸੀ ਹੈ ਇਹ ਗੱਲ, ਹੁਣ ਹੈਗੇ ਆ ਪਰਿਵਾਰ ਦੇ ਜੀ, ਤੁਹਾਨੂੰ ਮੈਂ ਮਿਲਾਊਂਗਾ, ਤੁਸੀਂ ਇੰਟਰਵਿਊ ਲਿਓ ਉਹਨਾਂ ਦੇ। ਉਹਨਾਂ ਨੇ ਦੱਸੀ ਵੀ ਉਹਨਾਂ ਦੇ ਜਿਹੜੇ ਜਿਹੜੀ ਚਾਚਾ ਜੀ ਸੀ ਸੁਰਜਨ ਸਿੰਘ ਦੇ ਭਰਾ,
ਚਹਿਲ ਸਿੰਘ ਦੇ ਪੁੱਤਰ ਪਹੀੜ ਦੇ, ਉਹਨਾਂ ਜੀ ਕਿਤੇ ਥੋੜ੍ਹਾ ਇੱਦਾਂ ਦਿਮਾਗੀ ਤੌਰ 'ਤੇ ਹੋ ਗਏ ਅਤੇ ਉਹਨਾਂ ਨੇ ਬਥੇਰਾ ਇਲਾਜ ਕਰਾਇਆ ਥਾਂ ਥਾਂ 'ਤੇ, ਠੀਕ ਨਾ ਹੋਏ। ਸੰਤਾਂ ਦੇ ਨੇੜੇ ਸੀ ਕਿ ਕਈ ਵਾਰੀ ਸੰਤਾਂ ਕੋਲ ਲੈ ਜਾਂਦੇ ਰਾੜੇ ਸਾਹਿਬ। ਸੰਤ ਈਸ਼ਰ ਸਿੰਘ ਨੂੰ ਕਹਿਣਾ ਇਹਨੂੰ ਠੀਕ ਕਰੋ ਜੀ, ਉਹ ਕਹਿੰਦਾ ਕੋਈ ਨਾ ਵਿਹਲੇ ਹੋ ਕੇ ਕਰਾਂਗੇ। ਉਹਨਾਂ ਨੇ ਕਹਿਣਾ ਵਿਹਲੇ ਹੋ ਕੇ ਕਰਾਂਗੇ, ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਵਿਹਲੇ ਹੋ ਕੇ ਕਰਾਂਗੇ ਭਾਈ। ਉਹ ਕਹਿੰਦੇ ਵੀ ਅਸੀਂ ਸੋਚਦੇ ਵੀ ਵਿਹਲੇ ਤਾਂ ਹੈਗੇ ਆ, ਵਿਹਲੇ ਨੂੰ ਕੀ ਕਰਦੇ ਆ, ਕਹੀ ਜਾਂਦੇ ਆ ਵਿਹਲੇ ਹੋ ਕੇ ਕਰਾਂਗੇ। ਲੋਕਾਂ ਦਾ ਵੀ ਤਾਂ ਕਰਦੇ ਆ, ਸਾਡੇ ਤਾਂ ਕਿਉਂ ਨਹੀਂ ਕਰਦੇ, ਹੁੰਦਾ ਹੀ ਹੈ, ਮਾਣ ਹੁੰਦਾ ਇਹ। ਕਹਿੰਦੇ ਸੰਤ ਚੱਲ ਗਏ ਇੰਗਲੈਂਡ, ਪਿੱਛੋਂ ਸੰਤ ਕਿਸ਼ਨ ਸਿੰਘ ਕੋਲ ਚੱਲ ਗਏ, ਇਹਨੂੰ ਲੈ ਗਏ ਵੀ ਮਾਰ। ਭੂਆ ਜੀ ਹੁਣੀ ਕਹਿੰਦੇ ਵੀ ਅਸੀਂ ਆਖਿਆ ਗੁੱਡੀ ਭੂਆ ਨੇ ਮੈਂ ਵੀ ਉਹ ਬਹੁਤ ਨੇੜੇ ਸੀ ਵੱਡਿਆਂ ਦੇ ਕੋਲ, ਵੀ ਤੁਸੀਂ ਠੀਕ ਕਰੋ ਇਹਨੂੰ ਸਾਡੇ ਨੂੰ। ਤੂੰ ਕਹੀ ਜਾਂਦੇ ਹੋ ਵਿਹਲੇ ਹੋ ਕੇ ਕਰਾਂਗੇ ਵੱਡੇ, ਵੀ ਤੁਸੀਂ ਕਰੋ ਠੀਕ, ਹੁਣ ਅਸੀਂ ਨਹੀਂ ਜਾਣਾ ਇੱਥੋਂ। ਕਹਿੰਦੇ ਅੱਛਾ, ਵੱਡਿਆਂ ਨੇ ਕਿਹਾ ਹੋਇਆ ਵੀ ਵਿਹਲੇ ਹੋ ਕੇ ਕਰਾਂਗੇ, ਕਰੋ ਇਹਨੂੰ ਜੋ ਮਰਜ਼ੀ ਕਰੋ। ਕਹਿੰਦੇ ਦੇਖੋ ਦੋਵੇਂ ਇੱਕੋ ਹੀ ਸੀ ਉਹ ਅੰਦਰੋਂ। ਕਹਿੰਦੇ ਚੰਗਾ ਫਿਰ ਐਂ ਕਰੋ, ਸਾਡੇ 'ਚ ਤਾਂ ਕੀ ਤਾਕਤ ਹੈ, ਗੁਰੂ ਰਾਮਦਾਸ ਦੇ ਘਰ ਸਭ ਕੁਛ ਹੈ, ਇਹਨੂੰ ਇਉਂ ਕਰੋ ਹਰਿਮੰਦਰ ਸਾਹਿਬ ਲੈ ਜਾਓ, ਉੱਥੇ ਜਾ ਕੇ ਇਹਨੂੰ ਇਸ਼ਨਾਨ ਕਰਾਓ, ਦਰਬਾਰ ਸਾਹਿਬ ਮੱਥਾ ਟਿਕਾਓ, ਬਾਣੀ ਸੁਣੂਗਾ, ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕਰਾਓ, ਇਹਨੂੰ ਜਾ ਕੇ ਗੁਰੂ ਰਾਮਦਾਸ ਕਿਰਪਾ ਕਰਨਗੇ। ਆਪਣੇ ਨਾਲ ਨਹੀਂ ਜੋੜਿਆ ਵੀ ਮੈਂ ਅਸੀਂ ਕਿਰਪਾ ਕਰਾਂ। ਕਈ ਦਿਨ ਲੰਘ ਗਏ ਜੀ, ਉਹ ਆਖਰ ਉਹਨੂੰ ਉਹ ਜਾਂਦਾ ਨਹੀਂ ਸੀ, ਉਹ ਕਹਿੰਦਾ ਮੈਂ ਨਹੀਂ ਜਾਂਦਾ, ਮੈਨੂੰ ਉੱਥੇ ਪਾਗਲਖਾਨੇ ਛੱਡ ਜਾਣਗੇ। ਉਹ ਕਹਿੰਦਾ ਮੈਂ ਨਹੀਂ ਜਾਂਦਾ। ਸੰਤ ਕਿਸ਼ਨ ਸਿੰਘ ਕਹਿੰਦੇ ਇੱਦਾਂ ਹੱਥ ਮਾਰ ਕੇ, ਮੇਰੀ ਗਰੰਟੀ ਹੈ ਜਾ, ਤੈਨੂੰ ਛੱਡ ਕੇ ਨਹੀਂ ਆਉਂਦੇ, ਲੈ ਕੇ ਆਉਣਗੇ, ਜਾ ਤੂੰ ਚੱਲ ਜਾ। ਅਤੇ ਜੀ ਉਹ ਫਿਰ ਲੈ ਗਏ, ਕਈ ਦਿਨਾਂ ਬਾਅਦ ਟ੍ਰੇਨ ਚੜ੍ਹ ਕੇ ਗਏ, ਉਹਨੂੰ ਇਸ਼ਨਾਨ ਕਰਾਇਆ, ਮੱਥਾ ਟਿਕਾਇਆ, ਇਸ਼ਨਾਨ ਕਰਾਇਆ। ਜਦੋਂ ਇਸ਼ਨਾਨ ਕਰਕੇ ਬਾਹਰ ਨਿਕਲਿਆ, ਵਾਹਿਗੁਰੂ ਵਾਹਿਗੁਰੂ। ਉਹ ਦਿਨ ਪਤਾ ਕਿਹੜਾ ਸੀ? ਉਸ ਦਿਨ ਸੰਤ ਈਸ਼ਰ ਸਿੰਘ ਨੇ ਸਰੀਰ ਛੱਡਿਆ ਸੀ, ਅੰਮ੍ਰਿਤ ਵੇਲੇ 2 ਵਜੇ ਸਰੀਰ ਛੱਡਿਆ। ਉਸੇ ਵੇਲੇ ਹੀ ਅੰਮ੍ਰਿਤ ਵੇਲੇ ਥੋੜ੍ਹੇ ਜਿਹੇ ਟਾਈਮ ਬਾਅਦ ਉਹਨੇ ਚੁੱਭੀ ਮਾਰੀ, ਬਾਹਰ ਨਿਕਲਿਆ ਵਾਹਿਗੁਰੂ ਵਾਹਿਗੁਰੂ ਕਰਕੇ। ਕਹਿੰਦਾ ਬਾਹਰ ਨਿਕਲ ਕੇ ਠੀਕ ਹੋ ਗਿਆ। ਕਹਿੰਦਾ ਤੁਹਾਨੂੰ ਪਤਾ ਸੰਤ ਈਸ਼ਰ ਸਿੰਘ ਸਰੀਰ ਛੱਡ ਗਏ, ਉਦੋਂ ਟੈਲੀਫੋਨ ਥੋੜ੍ਹਾ ਹੁੰਦੇ ਸੀ, ਜਦੋਂ ਫੋਨ ਕਰਤਾ ਨੇ ਕਰਦੇ, ਕਹਿੰਦੇ ਹਜੇ ਅਸ ਹਜੇ ਕਸਰ ਹੈ, ਇਹ ਫਰਕ ਹੈ ਦਿਮਾਗ 'ਚ, ਹਜੇ ਠੀਕ ਨਹੀਂ ਹੋਇਆ। ਉਹ ਠੀਕ ਹੋ ਗਿਆ? ਉਹ ਕਹਿੰਦੇ ਹਜੇ ਤੇਰਾ ਠੀਕ ਨਹੀਂ ਹੋਇਆ ਲੱਗਦਾ ਦਿਮਾਗ। ਉਹ ਕਹਿੰਦਾ ਹੋ ਗਿਆ, ਸੰਤ ਈਸ਼ਰ ਸਿੰਘ ਉੱਥੇ ਸਰੀਰ ਛੱਡ ਕੇ ਇੰਗਲੈਂਡ ਗਏ ਹੋਏ ਆ, ਜਿੱਥੇ ਇੱਥੇ ਪੰਜਾਬ 'ਚ ਕਿਸੇ ਨੂੰ ਕੁਛ ਕਿਸੇ ਨੂੰ ਨਹੀਂ ਪਤਾ, ਦਿਨ 'ਚ ਪਤਾ ਲੱਗਿਆ ਜੀ, ਅੰਮ੍ਰਿਤ ਵੇਲਾ ਸੀ ਇੱਧਰ, ਹੈ ਨਾ, ਅਤੇ ਟਾਈਮ ਦਾ ਵੀ ਫਰਕ ਹੈ। ਉਹਨੇ ਫਿਰ ਜਦੋਂ ਦਿਨ 'ਚ ਪਤਾ ਲੱਗਿਆ ਉਹਨਾਂ ਨੂੰ ਵੀ ਹਾਂ ਇਹ ਤਾਂ ਗੱਲ ਬਿਲਕੁਲ ਸੱਚੀ ਹੈ, ਹੈ ਨਾ, ਵੀ ਤਾਂ ਸਰੀਰ ਛੱਡ ਗਏ ਮਹਾਂਪੁਰਸ਼। ਅਤੇ ਫਿਰ ਉਹ ਬੰਦਾ ਜਾਣੀ ਪਹਿਲੇ ਜਿਹੜਾ ਕਹਿੰਦੇ ਸੀ ਨਾ ਵਿਹਲੇ ਹੋ ਕੇ ਕਰਾਂਗੇ ਠੀਕ, ਉਹ ਵਿਹਲੇ ਤੋਂ ਸਰੀਰ ਤੋਂ ਵਿਹਲੇ ਹੋਣ ਦੀ ਗੱਲ ਕਰਦੇ ਸੀ। ਫਿਰ ਉਹ ਬੰਦੇ ਨੇ ਬਾਅਦ 'ਚ 15 ਸਾਲ ਹੜਵਾਇਆ, ਬਲਦੇਵ ਸਿੰਘ ਨੇ 15 ਸਾਲ ਠੀਕ ਰਿਹਾ, ਬਿਲਕੁਲ ਜੀ, ਮੁੜ ਕੇ ਤਾਂ ਕੁਛ ਵੀ ਨਹੀਂ, ਉਹ ਤਾਂ ਦੂਜੇ ਬੰਦਿਆਂ ਨਾਲੋਂ ਵੱਧ ਕੰਮ ਕਰਦਾ ਸੀ। ਉਹ ਕਹਿੰਦੇ ਸਾਡੇ 2 ਨਾਲੋਂ ਵੱਧ ਕੰਮ ਕਰਨ ਲੱਗ ਗਿਆ, ਕਿਉਂਕਿ ਜਦੋਂ ਢਿੱਲਾ ਸੀ ਉਦੋਂ ਬਦਾਮ ਬਦੂਮ ਬਹੁਤ ਖਵਾਏ ਨਾ, ਬਦਾਮ ਰੋਗ ਨੂੰ ਵੀ ਠੀਕ ਹੋ ਜੇ, ਮੇਰੇ ਐਂ ਠੀਕ ਹੋ ਗਿਆ ਸੀ। ਸੰਤਨ ਕੀ ਮਹਿਮਾ ਕਵਨ ਬਖਾਨੋ, ਹੈ ਨਾ, ਸੰਤਾਂ ਦੀ ਮਹਿਮਾ ਪਰੇ ਤੋਂ ਪਰੇ ਹੈ।
ਇਹ ਤਾਂ ਇੱਕ ਗੁਰੂ ਨਾਨਕ ਦੇ ਘਰ ਦੇ ਮਾਲਾ ਦੇ ਮੋਤੀਆਂ 'ਚ ਇੱਕ ਮੋਤੀ ਦੀ ਗੱਲ ਕੀਤੀ ਆਪਾਂ, ਬੜੇ ਹੈ, ਪਹਿਲਾਂ ਵੀ ਸੀ ਹੁਣ ਵੀ ਹੋਣਗੇ, ਹੈਗੇ ਆ, ਕੁਛ ਪ੍ਰਗਟ ਹੋ ਗਏ ਕੁਛ ਛੁਪੇ ਆ। ਐਸੇ ਰਾਜਾ ਜੋਗੀ ਮਹਾਂਪੁਰਸ਼ਾਂ ਤੀਸ਼ਰ ਸਿੰਘ ਜੀ ਹੋਏ ਆ। ਮੈਂ ਜਿੰਨਾ ਕੁ ਉਹਨਾਂ ਬਾਰੇ ਥੋੜ੍ਹਾ ਜਿਹਾ, ਹੋਰ ਵੀ ਬਹੁਤ ਕੁਛ ਆ, ਹੌਲੀ ਹੌਲੀ ਕਦੇ ਆ ਦਿਮਾਗ 'ਚ ਆਊਗਾ, ਆਪਾਂ ਕਰਾਂਗੇ ਗੱਲਾਂ ਬਾਤਾਂ। ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।